ਉਹਨੇ ਆਪ ਮੈਨੂੰ ਕਿਹਾ, ਕਹਿੰਦਾ ਦੇਖੋ, ਕਹਿੰਦਾ ਮੇਰੇ ਟੀਥ ਕਿੰਨੇ ਛੋਟੇ ਹੋ ਗਏ ਨੇ ਐਂਡ ਹੀ ਇਜ਼ ਗੋਇੰਗ ਥਰੂ ਸਮ ਵੈਰੀ ਬਿਗ ਲਾਈਫ ਚੇਂਜਸ। ਹਾਂਜੀ। ਅਤੇ ਕਹਿੰਦਾ ਕਿ ਮੈਨੂੰ ਪਤਾ ਹੈ ਕਿ ਵੀ ਦਿਸ ਇਜ਼ ਵਟ ਆਈ ਨੀਡ ਟੂ ਡੂ। ਹਾਂਜੀ। ਹੁਣ ਜਿਸ ਤਰ੍ਹਾਂ ਉਹਦੇ ਕੇਸ 'ਚ ਹੈ ਜਾਂ ਬਹੁਤ ਸੀਵੀਅਰ ਹੋ ਗਿਆ ਉਹਦਾ, ਹਾਂਜੀ ਨਾ, ਉਹਨੇ ਹੁਣ ਅਗਰ ਨਾਈਟ ਗਾਰਡ ਆਪਣਾ ਲਗਾਉਣਾ ਸ਼ੁਰੂ ਕਰਦਾ ਹੈ ਉਹ, ਹਾਂਜੀ, it will of course take time. ਹਾਂਜੀ। But is it reversible on his own ਜਾਂ would he need medical intervention? ਬਹੁਤ ਹੀ ਯੰਗ ਬੱਚੇ, early 20s ਜਾਂ ਕੁਛ recently I had this patient ਜਿਨ੍ਹਾਂ ਦੇ like a young patient 2 to 3 teeth ended up at root canal only grinding ਤੇ clenching ਕਰਕੇ। ਅਸੀਂ ਸੁਣਦੇ ਹੁੰਦੇ ਸੀ ਵੀ ਜੇ ਨਿਆਣੇ ਦੰਦ ਕਰੀਚਦੇ ਆ ਜਾਂ ਗ੍ਰਾਈਂਡ ਕਰਦੇ ਆ ਤਾਂ ਉਹਨਾਂ ਦੇ ਪੇਟ 'ਚ ਕੀੜੇ ਆ, ਇਸ ਕਰਕੇ ਉਹ ਦੰਦ ਕਰੀਚਦੇ ਆ। ਸਾਡਾ ਜ਼ੋਰ ਸਾਰੇ ਦਾ ਸਾਰਾ ਪੇਟ ਦੇ ਕੀੜਿਆਂ 'ਤੇ ਲੱਗਿਆ ਹੁੰਦਾ ਸੀ। ਐਜ਼ ਅ ਡੈਂਟਿਸਟ, ਵਾਟ ਇਜ਼ ਯੂਰ ਆਬਜ਼ਰਵੇਸ਼ਨ ਅਤੇ ਇਸ ਗੱਲ 'ਚ ਕਿੰਨਾ ਕੁ ਸੱਚ ਆ? ਅਸੀਂ ਆਮ ਤੌਰ 'ਤੇ ਇਸ ਪ੍ਰੋਗਰਾਮ ਦੇ ਜ਼ਰੀਏ ਕੋਸ਼ਿਸ਼ ਕੀਤੀ ਹੈ ਕਿ ਡੈਂਟਲ ਹਾਈਜੀਨ ਬਾਰੇ ਗੱਲਬਾਤ ਕਰੀਏ, ਦੰਦਾਂ ਦੀਆਂ ਹੋਰ ਮੁਸ਼ਕਿਲਾਂ ਬਾਰੇ ਗੱਲਬਾਤ ਕਰੀਏ। ਅੱਜ ਅਸੀਂ ਕੋਸ਼ਿਸ਼ ਕਰਨਾ ਚਾਹੁੰਦੇ ਹਾਂ ਕਿ ਸਟਰੈਸ ਅਤੇ ਸਾਡੇ ਦੰਦ, ਇਹਨਾਂ ਦਾ ਆਪਸ 'ਚ ਕੀ ਸੰਬੰਧ ਹੈ, ਕਿਵੇਂ ਦਾ ਅਸਰ ਪਾ ਸਕਦਾ ਸਟਰੈਸ ਸਾਡੇ ਦੰਦਾਂ ਦੇ ਉੱਤੇ, ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਅਤੇ ਗੱਲ ਕਰਨ ਵਾਸਤੇ ਸਾਡੇ ਕੋਲ ਡਾਕਟਰ ਨਵਨੀਤ ਤੂਰ ਹੋਰੀ ਮੌਜੂਦ ਨੇ। ਡਾਕਟਰ ਨਵਨੀਤ ਤੂਰ ਇਟੋਬਿਕੋ ਦੇ ਵਿੱਚ ਆਪਣਾ ਡੈਂਟਲ ਕਲੀਨਿਕ ਚਲਾਉਂਦੇ ਨੇ ਅਤੇ ਸਾਡੇ ਲਈ ਉਹਨਾਂ ਨੇ ਸਮਾਂ ਕੱਢਿਆ ਹੈ। ਬਹੁਤ ਬਹੁਤ ਸ਼ੁਕਰੀਆ ਅਤੇ ਬਹੁਤ ਬਹੁਤ ਸਵਾਗਤ। ਥੈਂਕ ਯੂ ਸੋ ਮਚ ਮਨਪ੍ਰੀਤ ਜੀ। ਡਾਕਟਰ ਤੂਰ, ਤੁਸੀਂ ਲੰਮੇ ਸਮੇਂ ਤੋਂ ਪ੍ਰੈਕਟਿਸ ਕਰ ਰਹੇ ਹੋ। ਹਾਂਜੀ। ਸਟਰੈਸ ਸਾਡੀ ਆਮ ਜ਼ਿੰਦਗੀ ਦਾ ਅਸੀਂ ਹਾਲਾਂਕਿ ਮੰਨ ਗਏ ਹੋਏ ਹਾਂ ਕਿ ਇਟਸ ਪਾਰਟ ਆਫ ਇਟ, ਇੱਕ ਤਰ੍ਹਾਂ ਨਾਲ ਅਸੀਂ ਇਹਦੇ ਨਾਲ ਜੀਣਾ ਸਿੱਖ ਲਿਆ ਹੈ। ਹਾਂਜੀ। ਨਵੇਂ ਤਰੀਕਿਆਂ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਜਾਣੀਏ ਕਿ ਸਟਰੈਸ ਨੂੰ ਦੂਰ ਕਿੱਦਾਂ ਕਰਨਾ ਹੈ। ਪਰ ਤੁਹਾਡੀ ਪ੍ਰੈਕਟਿਸ ਦੇ ਵਿੱਚ ਸਟਰੈਸ ਕਿਸ ਤਰ੍ਹਾਂ ਦਿਸਦਾ ਹੈ ਜਦੋਂ ਤੁਸੀਂ ਦੰਦਾਂ ਤੋਂ ਦੇਖਣ ਦੀ ਕੋਸ਼ਿਸ਼ ਕਰਦੇ ਹੋ ਵੀ ਇਹਨੂੰ ਸਟਰੈਸ ਹੋ ਸਕਦਾ? ਵਾਟ ਕੈਨ ਇਟ ਲੁੱਕ ਲਾਈਕ? ਇਹ ਬਹੁਤ ਹੀ ਇੰਟਰਸਟਿੰਗ ਟੋਪਿਕ ਹੈ ਮਨਪ੍ਰੀਤ ਜੀ, ਕਿਉਂਕਿ ਅੱਜ ਕੱਲ੍ਹ ਲਾਈਕ ਬਹੁਤ ਹੀ ਜ਼ਿਆਦਾ ਅਸੀਂ ਦੇਖ ਰਹੇ ਹਾਂ। ਈਵਨ ਇਨ ਦਾ ਪਹਿਲਾਂ ਸੀਗਾ ਕਿ ਕਿਤੇ ਕਿਤੇ ਉਹ ਚੀਜ਼ ਆਉਂਦੀ ਸੀਗੀ, ਬਟ ਹੁਣ ਵਿਦ ਮੋਰ ਯੰਗਰ ਜਨਰੇਸ਼ਨ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਕਾਮਨਲੀ ਦੇਖ ਰਹੇ ਹਾਂ। ਈਵਨ ਕਿ ਕਈ ਵਾਰੀ ਮੈਂ ਖੁਦ ਦੇਖ ਕੇ ਹੈਰਾਨ ਹੋ ਜਾਂਦੀ ਹਾਂ ਕਿ ਵੀ ਕਿੰਨੇ ਲੈਵਲ ਤੱਕ ਸਟਰੈਸ ਇੰਪੈਕਟ ਕਰ ਰਿਹਾ ਤੁਹਾਡੇ ਦੰਦਾਂ ਨੂੰ। ਸੋ ਉਹਦੇ ਕਈ ਤਰੀਕੇ ਦੇ ਅਸਰ ਨੇ ਤੁਹਾਡੇ ਦੰਦਾਂ 'ਤੇ, ਬਟ ਜੇ ਆਪਾਂ ਖਾਸ ਤੌਰ 'ਤੇ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਉਹਦਾ ਅਸਰ ਹੈਗਾ ਕਿ ਸਟਰੈਸ ਦੇ ਵਿੱਚ ਪੀਪਲ ਆਰ ਗ੍ਰਾਈਂਡਿੰਗ ਦੇਅਰ ਟੀਥ ਅ ਲਾਟ। ਗ੍ਰਾਈਂਡ ਕਰਦੇ ਨੇ ਜਾਂ ਕਲੈਂਚ ਕਰਦੇ ਨੇ। ਕਿ ਕਈ ਵਾਰੀ ਗ੍ਰਾਈਂਡਿੰਗ ਦਾ ਤਾਂ ਫਿਰ ਵੀ ਉਹਨਾਂ ਨੂੰ ਥੋੜ੍ਹੀ ਬਹੁਤ ਕਈ ਵਾਰੀ ਅਵੇਅਰਨੈਸ ਹੁੰਦੀ ਹੈ, ਕਈ ਵਾਰੀ ਉਹਦੇ ਬਾਰੇ ਵੀ ਨਹੀਂ ਪਤਾ ਹੁੰਦਾ, ਪਰ ਕਲੈਂਚਿੰਗ ਬਾਰੇ ਤਾਂ ਬਿਲਕੁਲ ਹੀ ਨਹੀਂ ਮੈਂ ਦੇਖਿਆ ਕਿ ਹੁੰਦੀ, ਕਿ ਪਤਾ ਨਹੀਂ ਚੱਲ ਰਿਹਾ ਹੁੰਦਾ ਕਿ ਆਪਾਂ ਆਪਣੇ ਦੰਦ ਇੰਨੇ ਟਾਈਟ ਰੱਖ ਰਹੇ ਹਾਂ। ਸੋ ਕਲੈਂਚਿੰਗ ਮੀਨਸ ਭੀਂਚ ਲੈਂਦੇ ਹਾਂ ਉਹਨਾਂ ਨੂੰ ਅਸੀਂ, ਹੈ ਨਾ, ਟਾਈਟ ਕਰ ਦਿੰਦੇ ਹਾਂ। ਐਂਡ ਉਹ ਨਾਰਮਲ ਉਹਦੇ ਵਿੱਚ ਆਪਣੀ ਡੇ ਟੂ ਡੇ ਉਹਦੇ ਵਿੱਚ ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਸਾਡੇ ਦੰਦਾਂ ਦੇ ਵਿੱਚ ਇੱਕ ਰੈਸਟ ਸਪੇਸ ਹੁੰਦੀ ਹੈ। ਜੇ ਸਪੋਜ਼ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਰਹੀ ਜਾਂ ਓਨਲੀ ਟਾਈਮ ਆਪਾਂ ਕਹਿ ਸਕਦੇ ਕਿ ਸਾਡੇ ਦੰਦ ਇੱਕ ਦੂਜੇ ਦੇ ਨਾਲ ਜੁੜਦੇ ਨੇ, ਦੈਟ ਇਜ਼ ਵਾਈਲ ਚੂਇੰਗ। ਖਾਣਾ ਖਾਂਦੇ ਵਕਤ ਉਹ ਜੁੜਦੇ ਨੇ। ਬਾਕੀ ਆਪਾਂ ਆਮ ਤੌਰ 'ਤੇ ਗੱਲਬਾਤ ਕਰ ਰਹੇ ਹਾਂ, ਆਪਾਂ ਬੈਠੇ ਹਾਂ, ਜਾਂ ਹਮੇਸ਼ਾ ਦੰਦਾਂ ਦੇ ਵਿੱਚ ਇੱਕ ਸਪੇਸ ਹੁੰਦੀ ਹੈ ਅਤੇ ਹੋਣੀ ਚਾਹੀਦੀ ਹੈ, ਜਿਹਨੂੰ ਆਪਾਂ ਇੱਕ ਰੈਸਟ ਸਪੇਸ ਕਹਿੰਦੇ ਹਾਂ। ਤੁਹਾਡਾ ਮਤਲਬ ਉੱਪਰਲੇ ਅਤੇ ਹੇਠਲੇ ਜੌ ਵਿੱਚ? ਹਾਂਜੀ, ਬਿਲਕੁਲ। ਉਹਨਾਂ ਦੇ ਵਿੱਚ ਜੇ ਤੁਸੀਂ ਨਾਰਮਲੀ ਅਬਜ਼ਰਵ ਕਰੋ, ਇਨ ਅ ਨਾਰਮਲ ਹਿਊਮਨ ਬੀਇੰਗ, ਉਹਦੇ ਵਿੱਚ ਇੱਕ ਸਪੇਸ ਹੁੰਦੀ ਆ ਹਮੇਸ਼ਾ, ਕਿ ਉਹ ਟੱਚ ਨਹੀਂ ਕਰ ਰਹੇ ਹੁੰਦੇ। ਬਟ ਅੱਜ ਕੱਲ੍ਹ ਜਦੋਂ ਇਹ ਗੱਲ ਅਸੀਂ ਪੇਸ਼ੈਂਟਸ ਨੂੰ ਦੱਸਦੇ ਹਾਂ ਤਾਂ ਉਹ ਕਈ ਵਾਰੀ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਮੇਰੇ ਦੰਦ ਟੱਚ ਨਹੀਂ ਕਰਨੇ ਚਾਹੀਦੇ ਹੈਗੇ, ਕਿ ਉਹ ਇੰਨਾ ਦਿਨ ਦੇ ਟਾਈਮ ਵੀ ਆਪਣੇ ਦੰਦਾਂ ਨੂੰ ਇਕੱਠਾ ਕਲੈਂਚ ਕਰਕੇ ਰੱਖਦੇ ਨੇ ਕਿ ਇਹਦਾ ਇਫੈਕਟ ਕਈ ਤਰੀਕੇ ਨਾਲ, ਵਿਲ ਡਿਸਕਸ ਇਨ ਡਿਟੇਲ, ਕਈ ਤਰੀਕੇ ਨਾਲ ਤੁਹਾਡੇ ਦੰਦਾਂ 'ਤੇ ਫਿਰ ਆਉਂਦਾ ਹੈਗਾ। ਕਿ ਜਦੋਂ ਕਈ ਦੰਦ ਟੁੱਟ ਰਹੇ ਨੇ, ਰੂਟ ਕਨਾਲ 'ਤੇ ਪਹੁੰਚ ਜਾਂਦੇ ਨੇ ਵਿਦਾਊਟ ਕੈਵਿਟੀਜ਼, ਪੇਸ਼ੈਂਟ ਦੀ ਬਹੁਤ ਵਧੀਆ ਹਾਈਜੀਨ ਹੈ, ਕੋਈ ਪ੍ਰੋਬਲਮ ਨਹੀਂ, ਕੋਈ ਕੈਵਿਟੀ ਨਹੀਂ, ਅਤੇ ਦੰਦ ਫਿਰ ਵੀ ਕਰੈਕ ਹੋ ਕੇ ਰੂਟ ਕਨਾਲ 'ਤੇ ਪਹੁੰਚ ਗਿਆ। ਸੋ ਉਦੋਂ ਪੇਸ਼ੈਂਟਸ ਆਉਂਦੇ ਨੇ, ਜਾਂ ਪੇਸ਼ੈਂਟਸ ਆਉਂਦੇ ਨੇ ਕਿ ਮੈਂ ਸਵੇਰੇ ਉੱਠਦਾ ਅਤੇ ਮੇਰੇ ਜੌ ਦੇ ਵਿੱਚ ਬਹੁਤ ਟਾਈਟਨੈਸ ਹੁੰਦੀ ਹੈ, ਜਾਂ ਸਟਿਫਨੈਸ ਹੁੰਦੀ ਹੈ, ਜਾਂ ਪੇਨ ਫੀਲ ਹੁੰਦੀ ਹੈ ਸਵੇਰੇ ਉੱਠ ਕੇ। ਉਹ ਕੁਛ ਕਹਿ ਲਓ ਕਿ ਕੁਛ ਇੰਪਲੀਕੇਸ਼ਨਸ ਨੇ ਜਿਹੜੀਆਂ ਨਜ਼ਰ ਆਉਂਦੀਆਂ ਨੇ ਕਲੀਨਿਕਲ ਤੌਰ 'ਤੇ ਜਦੋਂ ਪੇਸ਼ੈਂਟਸ ਗ੍ਰਾਈਂਡ ਕਰ ਰਹੇ ਨੇ ਜਾਂ ਕਲੈਂਚ ਕਰ ਰਹੇ ਨੇ। ਐਂਡ ਇਹ ਸਿਰਫ ਅਤੇ ਸਿਰਫ ਸਟਰੈਸ ਕਰਕੇ ਹੋ ਰਿਹਾ ਹੁੰਦਾ। ਅੱਛਾ, ਮੈਂ ਨਾ ਰੀਸੈਂਟਲੀ ਮੇਰੇ ਇੱਕ ਸਟੂਡੈਂਟ ਨੇ ਮੈਨੂੰ ਈਮੇਲ ਕੀਤੀ, ਬੜੀ ਅਲਾਰਮਿੰਗ ਕਿਸਮ ਦੀ ਉਹਦੀ ਈਮੇਲ ਸੀਗੀ, ਇਸ ਤਰੀਕੇ ਨਾਲ ਕਿ ਮੇਰੀ ਤਾਂ ਕੱਲ੍ਹ ਨੂੰ ਸਰਜਰੀ ਹੋਣੀ ਹੈ, ਮੈਨੂੰ ਕੋਈ ਪਤਾ ਨਹੀਂ ਮੈਂ ਹੋਸਪਿਟਲ 'ਚੋਂ ਕਦੋਂ ਨਿਕਲਣਾ ਹੈ, ਸਕਲ ਦੀ ਸਰਜਰੀ ਹੋਣੀ ਹੈ, ਸਮਥਿੰਗ ਲਾਈਕ ਦੈਟ। ਅਤੇ ਕੁਦਰਤੀ ਸੀ ਕਿ ਮੈਂ ਕੰਸਰਨਡ ਵੀ ਹੋ ਗਈ। ਪਰ ਹੀ ਸ਼ੋਡ ਅਪ ਇਨ ਦ ਨੈਕਸਟ ਕਲਾਸ ਐਂਡ ਆਈ ਵਾਜ਼ ਵੈਰੀ ਹੈਪੀ ਟੂ ਸੀ ਹਿਮ। ਐਂਡ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਬੜੀ ਅਲਾਰਮਿੰਗ ਈਮੇਲ ਕੀਤੀ ਸੀਗੀ, ਅਤੇ ਪਰ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਤੂੰ ਮੈਨੂੰ ਨਜ਼ਰ ਆ ਰਿਹਾ ਹੈ, ਵਾਟ ਹੈਪਨਡ? ਉਹ ਕਹਿੰਦਾ ਟਰਨਸ ਆਊਟ ਕਿ ਮੈਂ ਨਾ ਆਪਣੇ ਟੀਥ ਬਹੁਤ ਗ੍ਰਾਈਂਡ ਕਰਦਾ, ਅਤੇ ਹੀ ਵਾਜ਼ ਇਨ ਹਿਜ਼ ਲੇਟ 20s, ਅਤੇ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਗ੍ਰਾਈਂਡ ਕਰਦਾ ਆਪਣੇ ਟੀਥ, ਅਤੇ ਡਾਕਟਰ ਨੇ ਮੈਨੂੰ ਦੱਸਿਆ ਹੈਗਾ ਕਿ
ਉਹ ਪਾਰਟ ਜਿਹੜਾ ਹੈਗਾ ਉਹਨੂੰ ਮੈਂ ਐਡਰੈਸ ਕਰਨਾ ਹਾਂਜੀ। ਕਿ ਮੈਂ ਨਾਈਟ ਗਾਰਡ ਨਹੀਂ ਲਾ ਰਿਹਾ। ਹਾਂਜੀ, ਸੋ ਹੀ ਇਜ਼ ਅ ਮੈਚੁਰ ਪਰਸਨ। ਹਾਂਜੀ। ਤੇ ਨਾਈਟ ਗਾਰਡ ਉਹ ਕਹਿੰਦਾ ਮੈਂ ਨਹੀਂ ਲਗਾ ਰਿਹਾ, ਇਸ ਕਰਕੇ ਮੇਰੇ ਕੰਨ ਦੇ ਲਾਗੇ ਪੇਨ ਔਰ ਜਿਹੜਾ ਹੈਗਾ ਕੰਨ ਦੇ ਮੋਹਰੇ ਪਿੱਛੇ ਦੋਨਾਂ ਪਾਸੇ ਪੇਨ ਹਾਂਜੀ, ਬਿਲਕੁਲ ਲਗਾਤਾਰ ਚੱਲ ਰਹੀ ਹੈ। ਬਿਲਕੁਲ। ਤੇ ਪੁਆਇੰਟ ਇਜ਼ ਕਿ ਮੈਨੂੰ ਬੜੀ ਹੈਰਾਨੀ ਹੋਈ ਕਿ ਉਹਨੂੰ ਪਤਾ ਹੈ ਕਿ ਨਾਈਟ ਗਾਰਡ ਲਗਾਉਣਾ ਹੈ। ਹਾਂਜੀ। ਐਂਡ ਦੈਟ ਦਿਸ ਇਜ਼ ਹੈਪਨਿੰਗ। ਹਾਂਜੀ। ਐਂਡ ਸਟਿਲ ਉਹ ਕਹਿੰਦਾ ਕਿ ਮੈਨੂੰ ਡਾਕਟਰ ਕੋਲ ਜਾ ਕੇ ਚੇਤਾ ਆਇਆ ਕਿ ਮੈਂ ਤਾਂ ਨਾਈਟ ਗਾਰਡ ਨਹੀਂ ਲਗਾ ਰਿਹਾ। ਹਾਂਜੀ, ਬਿਲਕੁਲ, ਕਿਉਂਕਿ ਜਿਹੜੀ ਸਵੇਅਰਿਟੀ ਆਫ ਪ੍ਰੋਬਲਮ ਕਈ ਵਾਰੀ ਜਦੋਂ ਨਾਈਟ ਗਾਰਡ ਰਿਕਮੈਂਡ ਕੀਤਾ ਜਾਂਦਾ ਤਾਂ ਇੱਕ ਉਹਦਾ ਕਾਰਨ ਇਹ ਵੀ ਬਣਦਾ ਕਿ ਆਪਾਂ ਕੋਈ ਵੀ ਨਵੀਂ ਚੀਜ਼ ਮੂੰਹ 'ਚ ਪਾਉਂਦੇ ਹਾਂ ਤਾਂ ਥੋੜ੍ਹਾ ਜਿਹਾ ਆਪਾਂ ਨੂੰ ਓਪਰਾ ਲੱਗਦਾ ਹੈ। ਐਂਡ ਆਪਾਂ ਇਨੀਸ਼ੀਅਲੀ ਇੰਨੇ ਕੰਫਰਟੇਬਲ ਨਹੀਂ ਹੁੰਦੇ, ਅਤੇ ਫਿਰ ਸਾਨੂੰ ਲੱਗਦਾ ਕਿ ਵੀ ਸ਼ਾਇਦ ਇਹਦੀ ਲੋੜ ਹੈਗੀ ਹੈ ਜਾਂ ਕਦੀ ਯੂਜ਼ ਕੀਤਾ ਜਾਂ ਨਹੀਂ ਕੀਤਾ। ਜਦੋਂ ਆਪਾਂ ਰੈਗੂਲਰ ਨਹੀਂ ਕਰਦੇ ਤਾਂ ਵੀ ਆਰ ਨਾਟ ਗੈਟਿੰਗ ਯੂਜ਼ ਟੂ ਇਟ। ਪਰ ਇਹ ਹੈ ਕਿ ਜਿਵੇਂ ਤੁਸੀਂ ਦੱਸਿਆ ਵੀ ਉੱਥੇ ਜਾ ਕੇ ਯਾਦ ਆਇਆ, ਕਿਉਂਕਿ ਸਵੇਅਰਿਟੀ ਆਫ ਪ੍ਰੋਬਲਮ ਹੌਲੀ ਹੌਲੀ ਇੰਨੀ ਵੱਧ ਜਾਂਦੀ ਹੈ। ਐਂਡ ਮੈਂ ਹਮੇਸ਼ਾ ਪੇਸ਼ੈਂਟਸ ਨੂੰ ਕਹਿੰਦੀ ਹੁੰਦੀ ਹਾਂ ਕਿ ਜਦੋਂ ਆਪਾਂ ਉਸ ਚੀਜ਼ ਵੱਲ ਵੱਧ ਰਹੇ ਹਾਂ, ਕਿਉਂਕਿ ਇਹਦਾ ਸਿੱਧਾ ਰਿਲੇਸ਼ਨ ਤੁਹਾਡੇ TMJ, ਤੁਹਾਡੇ ਟੈਂਪੋਰੋਮੈਂਡੀਬੁਲਰ ਜੁਆਇੰਟ ਨਾਲ ਹੈ। ਜੇ ਤੁਸੀਂ ਗ੍ਰਾਈਂਡ ਕਰ ਰਹੇ ਹੋ ਆਪਣੇ ਕੰਨ ਦੇ ਅੱਗੇ ਵਾਲੇ ਹਿੱਸੇ ਦੇ ਵਿੱਚ ਵੀ ਹੈਵ ਅ ਜੁਆਇੰਟ ਵਿਚ ਇਜ਼ ਕਾਲਡ ਟੈਂਪੋਰੋਮੈਂਡੀਬੁਲਰ ਜੁਆਇੰਟ। ਸੋ ਉਹ ਤੁਹਾਡਾ ਉੱਪਰ ਵਾਲਾ ਜੌ ਅਤੇ ਤੁਹਾਡੇ ਥੱਲੇ ਵਾਲੇ ਜੌ ਦੇ ਵਿੱਚ ਐਕਟ ਕਰ ਰਿਹਾ ਹੈ। ਐਂਡ ਜਦੋਂ ਆਪਾਂ ਲੰਬੇ ਟਾਈਮ ਤੋਂ ਗ੍ਰਾਈਂਡ ਕਰਦੇ ਜਾ ਰਹੇ ਹਾਂ ਪਰ ਆਪਾਂ ਅਵੇਅਰ ਨਹੀਂ ਹੈਗੇ ਜਾਂ ਉਸ ਟਾਈਮ 'ਤੇ ਸਾਨੂੰ ਸਿੰਪਟਮਸ ਨਹੀਂ ਸੀ ਹੈਗੇ, ਹੌਲੀ ਹੌਲੀ ਜਿਹੜੇ ਤੁਹਾਡੇ ਜੁਆਇੰਟ ਦੇ ਵਿੱਚ ਡੀਅਰੇਂਜਮੈਂਟਸ ਹੋ ਜਾਂਦੇ ਨੇ, ਉਹ ਆਪਾਂ ਈਜ਼ਲੀ ਰਿਵਰਸ ਨਹੀਂ ਕਰ ਸਕਦੇ। ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਉਹਨੇ ਸੋਚਿਆ ਮੇਰੀ ਕੋਈ ਸਰਜਰੀ ਹੋਏਗੀ ਹੁਣ, ਜਾਂ TMJ ਦੀ ਸਰਜਰੀ ਕਰਨਾ ਇਜ਼ ਅ ਬਿਗ ਮਤਲਬ ਉਹਦੇ 'ਚ ਕੰਪਲੀਕੇਸ਼ਨਸ, ਕਿਉਂਕਿ ਕੋਈ ਵੀ ਆਪਾਂ ਸਰਜਰੀ ਕਰਦੇ ਆਪਾਂ ਹਮੇਸ਼ਾ ਉਹਦੇ ਰਿਸਕ ਬੈਨੀਫਿਟ ਵੇ ਕਰਦੇ ਹਾਂ। ਸੋ TMJ ਦੀ ਸਰਜਰੀਜ਼ ਦੇ ਵਿੱਚ ਰਿਸਕ ਲੈਵਲਸ ਆਰ ਵੈਰੀ ਹਾਈ, ਜਿਹੜੇ ਕਿ ਨਾਰਮਲੀ ਆਮ ਤੌਰ 'ਤੇ ਰਿਕਮੈਂਡ ਨਹੀਂ ਕੀਤੇ ਜਾਂਦੇ। ਸੋ ਇਸ ਕਰਕੇ ਮੈਂ ਪੇਸ਼ੈਂਟਸ ਨੂੰ ਹਮੇਸ਼ਾ ਕਹਿੰਦੀ ਹਾਂ ਕਿ ਇਹਦਾ ਜੇ ਤੁਸੀਂ ਉਸ ਪੁਆਇੰਟ 'ਤੇ ਪਹੁੰਚ ਜਾਂਦੇ ਹੋ ਗ੍ਰਾਈਂਡ ਕਰਦੇ ਕਰਦੇ, ਤੁਸੀਂ ਆਪਣਾ ਨਾਈਟ ਗਾਰਡ ਨਹੀਂ ਯੂਜ਼ ਕਰ ਰਹੇ ਜਾਂ ਉਹਦੇ ਬਾਰੇ ਇਸ ਵਕਤ ਇੰਨੇ ਅਵੇਅਰ ਨਹੀਂ ਹੈਗੇ, ਤਾਂ ਉਹਦਾ ਕੋਈ ਈਜ਼ੀ ਰਿਵਰਸਲ ਨਹੀਂ ਹੈਗਾ ਉੱਥੋਂ ਵਾਪਸ। ਉਹ ਤੋਂ ਕੋਈ ਇਹ ਨਹੀਂ ਕਿ ਆਪਾਂ ਫਟਾਫਟ ਕੋਈ ਮੈਡੀਸਨ ਖਾ ਲੈਣੀ ਹੈ ਅਤੇ ਜੁਆਇੰਟ ਦੀ ਪ੍ਰੋਬਲਮ ਚੱਲ ਜਾਣੀ ਹੈ। ਕਿਉਂਕਿ ਜਦੋਂ ਇੰਟਰਨਲ ਡੀਅਰੇਂਜਮੈਂਟ ਹੁੰਦੀ ਹੈ ਤਾਂ ਬੈਟਰ ਹੈ ਕਿ ਆਪਾਂ ਉਸ ਵੱਲ ਵਧੀਏ ਹੀ ਨਾ। ਆਪਾਂ ਸ਼ੁਰੂ ਤੋਂ ਉਹ ਜਿਹੜੀ ਚੀਜ਼ ਆਪਾਂ ਨੂੰ ਰਿਕਮੈਂਡਡ ਹੈ ਉਹਨੂੰ ਯੂਜ਼ ਕਰਕੇ ਚੱਲੀਏ। ਬਟ ਮੈਂ ਇੱਥੇ ਹੋਰ ਵੀ ਐਮਫਸਾਈਜ਼ ਕਰਨਾ ਚਾਹੁੰਦੀ, ਕਿਉਂਕਿ ਅਸੀਂ ਕਾਮਨਲੀ ਬਹੁਤ ਦੇਖਦੇ ਹਾਂ ਪੇਸ਼ੈਂਟਸ ਦੇ ਵਿੱਚ ਕਿ ਰਿਕਮੈਂਡ ਕੀਤਾ ਜਾਂਦਾ, ਉਹ ਯੂਜ਼ ਕਰਦੇ ਨੇ, ਕਦੀ ਨਹੀਂ ਕਰਦੇ। ਉਹ ਫਿਰ ਉਦੋਂ ਬਿਲਕੁਲ ਰੈਗੂਲਰਲੀ ਯੂਜ਼ ਕਰਨਾ ਚਾਹੁੰਦੇ ਨੇ ਜਦੋਂ ਪ੍ਰੋਬਲਮ ਬਿਲਕੁਲ ਕੌਨਸਟੈਂਟਲੀ ਇਟ ਹੈਲਪਸ ਟੂ ਦ ਪੁਆਇੰਟ ਕਿ ਤੁਸੀਂ ਅੱਧੇ ਪੇਸ਼ੈਂਟਸ ਨੂੰ ਜਾਂ ਜਿਹੜੇ ਲੋਕੀ ਨਾਈਟ ਗਾਰਡ ਯੂਜ਼ ਕਰਦੇ ਨੇ, ਯੂ ਲਾਸਕ ਦੈਮ ਉਹ ਨਾਈਟ ਗਾਰਡ ਤੋਂ ਬਿਨਾਂ ਦੇ ਕੈਂਟ ਸਲੀਪ ਵਿਦਆਊਟ ਇਟ, ਕਿਉਂਕਿ ਇੰਨਾ ਕੁ ਜ਼ਿਆਦਾ ਉਹਨਾਂ ਨੂੰ ਪੇਨ ਰਿਲੀਵ, ਸਟ੍ਰੈਸ ਰਿਲੀਵ, ਤੁਹਾਡੇ ਮਸਲ ਟੈਂਸ਼ਨ ਡਿਕਰੀਜ਼ ਹੁੰਦੀ ਹੈ ਜਦ ਤੁਸੀਂ ਮਾਰਨਿੰਗ 'ਚ ਉੱਠਦੇ ਹੋ। ਤਾਂ ਜਦੋਂ ਤੁਹਾਨੂੰ ਬੈਨੀਫਿਟਸ ਫੀਲ ਹੋਣੇ ਸ਼ੁਰੂ ਹੁੰਦੇ ਨੇ ਫਿਰ ਆਟੋਮੈਟਿਕਲੀ ਯੂ ਆਰ ਮੋਰ ਇਨਕਲਾਈਨਡ ਕਹਿ ਲਓ। ਹੁਣ ਜਿਸ ਤਰ੍ਹਾਂ ਮੈਂ ਜੇ ਉਹ ਸਟੂਡੈਂਟ ਦੀ ਕੇਸ ਸਟੱਡੀ ਲਵਾਂ, ਹਾਂਜੀ, ਉਹਦੇ ਟੀਥ ਛੋਟੇ ਹੋ ਗਏ ਨੇ, ਬਿਲਕੁਲ, ਹੈ ਨਾ। ਉਹਨੇ ਆਪ ਮੈਨੂੰ ਕਿਹਾ, ਕਹਿੰਦਾ ਦੇਖੋ, ਕਹਿੰਦਾ ਮੇਰੇ ਟੀਥ ਕਿੰਨੇ ਛੋਟੇ ਹੋ ਗਏ ਨੇ ਐਂਡ ਹੀ ਇਜ਼ ਗੋਇੰਗ ਥਰੂ ਸਮ ਵੈਰੀ ਬਿਗ ਲਾਈਫ ਚੇਂਜਸ। ਹਾਂਜੀ, ਤੇ ਕਹਿੰਦਾ ਕਿ ਮੈਨੂੰ ਪਤਾ ਹੈ ਕਿ ਵੀ ਦਿਸ ਇਜ਼ ਵਟ ਆਈ ਨੀਡ ਟੂ ਡੂ। ਹਾਂਜੀ, ਹੁਣ ਜਿਸ ਤਰ੍ਹਾਂ ਉਹਦੇ ਕੇਸ 'ਚ ਹੈ ਜਾਂ ਬਹੁਤ ਸੀਵੀਅਰ ਹੋ ਗਿਆ ਉਹਦਾ, ਹਾਂਜੀ, ਨਾ, ਉਹਨੇ ਹੁਣ ਅਗਰ ਨਾਈਟ ਗਾਰਡ ਆਪਣਾ ਲਗਾਉਣਾ ਸ਼ੁਰੂ ਕਰਦਾ ਹੈ, ਉਹ ਹਾਂਜੀ, it will of course take time, but is it reversible on his own ਜਾਂ would he need medical intervention? No, it will not be reversible to the fact ਕਿ ਜਿਹੜੇ ਦੰਦ ਛੋਟੇ ਹੋ ਗਏ ਨੇ ਉਹਨਾਂ ਨੇ ਨਹੀਂ ਦੁਬਾਰਾ ਚੇਂਜ ਹੋਣਾ। ਐਂਡ ਕਈ ਵਾਰੀ ਪੇਸ਼ੈਂਟਸ ਆ ਕੇ ਕਹਿੰਦੇ ਨੇ ਪਰ ਤੁਸੀਂ ਕੁਛ ਕਰ ਨਹੀਂ ਸਕਦੇ ਕਿ ਆਪਾਂ ਇਹਨਾਂ ਨੂੰ ਦੁਬਾਰਾ ਇਹਦੀ ਹਾਈਟ ਇਨਕਰੀਜ਼ ਕਰ ਲਈਏ ਜਾਂ ਲੰਬਾ ਕਰ ਲਈਏ। ਤਾਂ ਵੀ ਹੈਵ ਟੂ ਐਜੂਕੇਟ ਦਾ ਪੇਸ਼ੈਂਟ ਕਿ ਜਦੋਂ ਤੁਹਾਡੇ ਦੰਦਾਂ ਦੀ ਹਾਈਟ ਹੌਲੀ ਹੌਲੀ ਘਟਦੀ ਜਾਂਦੀ ਹੈ, ਤੁਹਾਡਾ ਫੇਸ ਦਾ ਇੱਕ, ਤੁਹਾਡੇ ਮਾਊਥ ਦਾ ਇੱਕ ਵਰਟੀਕਲ ਡਾਇਮੈਂਸ਼ਨ ਹੁੰਦਾ ਕਿ ਕਿੱਥੇ ਤੁਸੀਂ ਆਪਣੇ ਦੰਦ ਕਿਹੜੀ ਹਾਈਟ 'ਤੇ ਕਲੋਜ਼ ਕਰਦੇ ਹੋ। ਟੌਪ ਤੇ ਬਾਟਮ ਟੀਥ ਹਰ ਇੱਕ ਬੰਦੇ ਦੀ ਇੱਕ ਡਿਫਰੈਂਟ ਵਰਟੀਕਲ ਡਾਇਮੈਂਸ਼ਨ ਹੁੰਦੀ ਹੈ ਜਿਹਦੇ 'ਤੇ ਆਪਾਂ ਹਾਈਟ ਹੁੰਦੀ ਹੈ, ਜਿੱਥੇ ਆਪਾਂ ਕਲੋਜ਼ ਕਰ ਰਹੇ ਹਾਂ। ਜਦੋਂ ਹੌਲੀ ਹੌਲੀ ਖਤਮ ਹੋ ਰਹੀ ਹੈ, ਛੋਟੀ ਹੋ ਰਹੀ ਹੈ, ਜਿਵੇਂ ਗ੍ਰਾਈਂਡਿੰਗ ਕਰਕੇ ਜਾਂ ਟੀਥ ਛੋਟੇ ਹੋ ਰਹੇ ਨੇ, ਜੇ ਆਪਾਂ ਉਹਨੂੰ ਇਨਕਰੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੀ ਬਾਈਟ ਰੀਸੈਟ ਹੋ ਗਈ ਹੈ ਇੱਕ ਡਿਫਰੈਂਟ ਉਹਦੇ 'ਤੇ। ਸੋ ਉਸ ਫੋਰਸਿਸ ਦੇ ਨਾਲ ਤੁਸੀਂ ਦੁਬਾਰਾ ਉਹਨਾਂ ਨੇ ਟੁੱਟ ਜਾਣਾ ਉਸੇ ਵੇਲੇ। ਸੋ ਤੁਸੀਂ ਕਲੋਜ਼ ਨਹੀਂ ਕਰ ਸਕੋਗੇ, ਉਸ ਚੀਜ਼ ਨੇ ਸਟੇ ਨਹੀਂ ਕਰਨਾ ਹੈਗਾ। ਸੋ ਇਸ ਕਰਕੇ ਕਿ ਜਦੋਂ ਇੱਕ ਵਾਰੀ ਤੁਹਾਡੇ ਦੰਦ ਛੋਟੇ ਹੋ ਗਏ ਤਾਂ ਉਹਦੀ ਕੋਈ ਰੈਮੇਡੀ ਐਸ ਸੱਚ ਨਹੀਂ ਹੈਗੀ ਅੰਟਿਲ ਔਰ ਅਨਲੈਸ ਤੁਸੀਂ ਸੋਚੋ ਕਿ ਕੰਪਲੀਟ ਮਾਊਥ ਰੀਹੈਬਿਲਿਟੇਸ਼ਨ ਕਰਨੀ ਹੈ, ਜਿਹੜੀ ਕਿ ਇੱਕ ਆਮ ਪੇਸ਼ੈਂਟ ਦੇ ਨਾਰਮਲ ਉਹਦੇ ਵਿੱਚ ਨਹੀਂ ਆਉਂਦਾ ਹੈਗਾ ਕਿ ਆਪਾਂ ਇੱਕ ਹਾਂਜੀ ਬਿਲਕੁਲ ਦੋਨੋਂ ਪਾਸੋਂ ਦੀ, ਕਿਉਂਕਿ ਉਹ ਇੱਕ ਇੰਨਾ ਛੋਟਾ ਕੰਮ ਨਹੀਂ ਹੈਗਾ ਕਿ ਆਪਾਂ ਇਸ ਦੰਦ ਦੀ ਮਾੜੀ ਜਿਹੀ ਫਿਲਿੰਗ ਕਰਕੇ ਹਾਈਟ ਇਨਕਰੀਜ਼ ਕਰ ਦਾਂਗੇ। ਇਟ ਇਜ਼ ਨਾਟ ਲਾਈਕ, ਕਿਉਂਕਿ ਅੱਧੇ ਪੇਸ਼ੈਂਟ ਇਹ ਸੋਚਦੇ ਨੇ ਵੀ ਚਲ ਜੇ ਹੋਇਆ ਹੁਣ ਇਹਨੂੰ ਆਪਾਂ ਵਧਾ ਸਕਦੇ ਹਾਂ ਜਾਂ ਰੀਕਨਸਟਰਕਟ ਕਰਾ ਲਾਂਗੇ। ਹਾਂਜੀ, ਐਂਡ ਦੂਸਰੀ ਪ੍ਰੋਬਲਮ ਇਹ ਹੁੰਦੀ ਹੈ ਕਿ ਜਦੋਂ ਦੰਦਾਂ ਦੀ ਹਾਈਟ ਛੋਟੀ ਹੋਣੀ ਸ਼ੁਰੂ ਹੋ ਗਈ ਫਿਰ ਤੁਹਾਨੂੰ ਸੈਂਸਿਟਿਵਿਟੀ ਵੀ ਫੀਲ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਤੁਹਾਡੇ ਮੇਨ ਟੌਪ ਲੇਅਰ ਇਨੈਮਲ ਜਿਹਦੇ 'ਚ ਤੁਹਾਡੀਆਂ ਨਰਵ ਐਂਡਿੰਗਸ
ਬਿਲਕੁਲ ਨਾ ਦੇ ਬਰਾਬਰ ਹੁੰਦੀਆਂ। ਦੈਟਸ ਲਾਈਕ ਅ ਪ੍ਰੋਟੈਕਟਿਵ ਸ਼ੈਲ। ਅਤੇ ਜਿਵੇਂ ਜਿਵੇਂ ਤੁਸੀਂ ਆਪਣੀ ਪ੍ਰੋਟੈਕਟਿਵ ਸ਼ੈਲ ਗ੍ਰਾਈਂਡ ਕਰਦੇ ਜਾ ਰਹੇ ਹੋ, ਇਨਰ ਲੇਅਰਸ ਦੇ ਵਿੱਚ ਛੋਟੀਆਂ ਛੋਟੀਆਂ ਨਰਵ ਐਂਡਿੰਗਸ ਹੁੰਦੀਆਂ ਨੇ ਜਿਹੜੀ ਐਕਸਪੋਜ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਐਂਡ ਦੈਨ ਪੀਪਲ ਆਰ ਕੌਨਸਟੈਂਟਲੀ ਸੈਂਸਿਟਿਵ। ਐਂਡ ਖਾਣਾ ਪੀਣਾ ਤਾਂ ਤੁਸੀਂ ਕਹੋ ਕਿ ਹਰ ਇੱਕ ਚੀਜ਼ ਜਾਂ ਠੰਡੀ ਹੈ ਜਾਂ ਗਰਮ ਹੈ, ਰੂਮ ਟੈਂਪਰੇਚਰ ਵਾਲਾ, ਅਤੇ ਆਪਾਂ ਨੂੰ ਉਦੋਂ ਹੀ ਲੈਣਾ ਪੈਂਦਾ ਰੂਟ ਜਦੋਂ ਆਪਾਂ ਅਨਕੰਫਰਟੇਬਲ ਹੋ ਜਾਂਦੇ ਹਾਂ। So it is like making yourself uncomfortable with every day to day eating, drinking multiple habits. times in a day. Multiple times in a day. Oh my God, this is hell. And not only up to this point, we have even seen कि patients root canal तक पहुंच जाते हैं कि इन्ना grind हो गया दंद कि main nerves expose होने लग जाती हैं, and tooth can end up at like बहुत pain शुरू होगी, root canal दी लोड पैगी बिना cavity दे। So that is interesting to see कि बिना cavity दे ਤੁਹਾਡਾ oral hygiene भी बहुत ਵਧੀਆ है, ਅਤੇ ਫਿਰ ਵੀ ਤੁਸੀਂ ਉਹੋ ਜਿਹੀਆਂ ਪ੍ਰੋਬਲਮਸ ਦੇ ਵਿੱਚ ਚਲੇ ਗਏ। ਦੈਟ ਇਜ਼ ਰੀਅਲੀ ਸੀਰੀਅਸ। ਅੱਛਾ, ਹੁੰਦਾ ਕੀ ਹੈ ਜਦੋਂ ਤੁਸੀਂ ਕਲੈਂਚਿੰਗ ਕਰਦੇ ਹੋ, ਉਹ ਸਿਰਫ ਤੇ ਸਿਰਫ ਚੀਕ 'ਚ ਹੀ ਤੁਹਾਨੂੰ ਮਹਿਸੂਸ ਹੁੰਦਾ ਜਾਂ ਕੰਨ ਦੇ ਪਿੱਛੇ ਮਹਿਸੂਸ ਹੁੰਦਾ, ਕੋਈ ਹੋਰ ਵੀ ਕਿਸੇ ਤਰੀਕੇ ਨਾਲ ਹੁੰਦਾ? ਨਹੀਂ, ਕਈ ਤਰੀਕਿਆਂ ਨਾਲ ਮਹਿਸੂਸ ਹੁੰਦਾ ਤੁਹਾਨੂੰ। ਮਾਰਨਿੰਗ 'ਚ ਉੱਠ ਕੇ, ਸਪੈਸ਼ਲੀ ਮਾਰਨਿੰਗ ਦੇ ਵਿੱਚ ਆਪਾਂ ਤਾਂ ਕਹਿੰਦੇ ਕਿਉਂਕਿ ਜੇ ਤੁਸੀਂ ਥਰੂ ਆਊਟ ਦਾ ਨਾਈਟ ਕੀਤਾ, ਗ੍ਰਾਈਂਡ ਕੀਤਾ, ਤਾਂ ਮਾਰਨਿੰਗ ਦੇ ਵਿੱਚ ਉਹ ਟਾਈਟਨੈਸ ਜ਼ਿਆਦਾ ਵੱਧ ਜਾਂਦੀ ਹੈ ਮਸਲਸ ਦੇ ਅਰਾਊਂਡ, ਤੁਹਾਡੇ ਫੇਸ਼ੀਅਲ ਮਸਲਸ ਦੇ ਅਰਾਊਂਡ, ਤੁਹਾਡੇ ਕੰਨ ਦੇ ਅਰਾਊਂਡ। ਤੁਹਾਨੂੰ ਹੋਰ ਕਈ ਤਰੀਕੇ ਨਾਲ ਜਦੋਂ ਜੁਆਇੰਟ ਆਪਣਾ ਜ਼ਿਆਦਾ ਅਫੈਕਟ ਹੋਣ ਲੱਗ ਜਾਂਦਾ, ਤਾਂ ਪੀਪਲ ਵਿਲ ਆਲਵੇਜ਼ ਕੰਪਲੇਨ ਅਬਾਊਟ ਕਲਿਕਿੰਗ ਜਾਂ ਪੋਪਿੰਗ ਸਾਊਂਡਸ ਵੀ, ਕਿ ਖਾਣਾ ਖਾਂਦੇ ਸਾਡੇ ਜੌ ਕਲਿੱਕ ਹੁੰਦਾ ਜਾਂ ਪੋਪਿੰਗ ਸਾਊਂਡਸ ਫੀਲ ਹੁੰਦੀਆਂ ਨੇ, ਜਾਂ ਆਪਾਂ ਯੌਨ ਕਰ ਰਹੇ ਹਾਂ ਜਾਂ ਮੂੰਹ ਜ਼ਿਆਦਾ ਵੱਡਾ ਖੁੱਲ੍ਹਿਆ ਕਿਸੇ ਉਹਦੇ ਕਰਕੇ, ਜਾਂ ਆਪਾਂ ਹਾਰਡ ਚਿਊ ਕਰ ਰਹੇ ਹਾਂ ਜਾਂ ਲੰਬੇ ਟਾਈਮ ਲਈ ਚਿਊ ਕਰ ਰਹੇ ਹਾਂ। ਕੋਈ ਵੀ ਚੀਜ਼ਾਂ ਤੁਹਾਡੀ ਕਲਿਕਿੰਗ ਪੋਪਿੰਗ ਸਾਈਨਸ ਨੂੰ ਐਗਰੀਵੇਟ ਕਰ ਦਿੰਦੀਆਂ ਨੇ, ਟੂ ਦ ਪੁਆਇੰਟ ਕਿ ਕਈ ਵਾਰੀ ਤੁਹਾਡਾ ਜੁਆਇੰਟ ਕੰਪਲੀਟਲੀ ਹਿੱਲ ਜਾਂਦਾ, ਡੀਅਰੇਂਜ ਹੋ ਜਾਂਦਾ। ਉਹ ਆਪ ਹੀ ਦੱਸਦੇ ਨੇ ਪੇਸ਼ੈਂਟ ਕਿ ਮੇਰਾ ਜੁਆਇੰਟ ਕਦੀ ਹੋ ਜਾਂਦਾ, ਅਤੇ ਮੈਨੂੰ ਕਲਿੱਕ ਕਰਕੇ ਉਹਨੂੰ ਵਾਪਸ ਹਾਂਜੀ, ਉਹ ਇਹ ਸਾਰਾ ਕੁਛ ਇਸੇ ਕਰਕੇ ਹੋ ਰਿਹਾ ਕਿਉਂਕਿ ਜੁਆਇੰਟ ਆਪਣਾ ਇੰਟਰਨਲੀ ਡੀਅਰੇਂਜ ਹੋ ਗਿਆ। ਐਂਡ ਉਹ ਇੱਕ ਦਿਨ 'ਚ ਨਹੀਂ ਹੁੰਦਾ, ਇਟ ਇਜ਼ ਅ ਕੌਨਸਟੈਂਟ ਕਹਿ ਲਓ ਮੈਨੀਫੈਸਟੇਸ਼ਨ ਆਫ ਜਿਹੜੀ ਆਪਣੀ ਰੂਟੀਨ ਉੱਦਾਂ ਦੀ ਚੱਲ ਰਹੀ ਹੈ। ਐਂਡ ਇੰਟਰਸਟਿੰਗਲੀ ਇਨਫ ਕਿਉਂਕਿ ਅੱਜ ਕੱਲ੍ਹ ਦੀ ਲਾਈਫ 'ਚ ਸਟਰੈਸ ਉੱਦਾਂ ਹੀ ਬਹੁਤ ਹੈਗਾ, ਬੀਚ ਯੰਗਰ ਜਨਰੇਸ਼ਨ, ਜਾਂ ਮੈਂ ਕਈ ਵਾਰੀ ਦੇਖਦੀ ਹਾਂ ਕਿ ਬਹੁਤ ਹੀ ਯੰਗ ਬੱਚੇ, ਅਰਲੀ 20s ਜਾਂ ਕੁਛ। ਰੀਸੈਂਟਲੀ ਆਈ ਹੈਡ ਦਿਸ ਪੇਸ਼ੈਂਟ ਜਿਨ੍ਹਾਂ ਦੇ ਲਾਈਕ ਯੰਗ ਪੇਸ਼ੈਂਟ 2 to 3 teeth ended up at root canal ਓਨਲੀ ਗ੍ਰਾਈਂਡਿੰਗ ਅਤੇ ਕਲੈਂਚਿੰਗ ਕਰਕੇ। ਐਂਡ ਜਿਵੇਂ ਕਿ ਪਹਿਲਾਂ ਵੀ ਰਿਕਮੈਂਡ ਕੀਤਾ ਸੀ ਬਿਗਨਿੰਗ ਦੇ ਵਿੱਚ, ਜਦੋਂ ਵੈਨ ਵੀ ਆਰ ਐਗਜ਼ਾਮਿਨਿੰਗ ਦਾ ਪੇਸ਼ੈਂਟ ਆਈਡੈਂਟੀਫਾਈ ਕੀਤਾ, ਪਰ ਹੁਣ ਅੱਗੇ ਕਹਿ ਲਓ ਕਿ ਉਸ ਵਕਤ ਆਪਾਂ ਇੰਨਾ ਧਿਆਨ ਨਹੀਂ ਦਿੰਦੇ, ਬਟ ਜਦੋਂ 2-3 ਵਾਰੀ ਇੱਦਾਂ ਹੋ ਗਿਆ ਕਿ 2 ਦੰਦ ਹੀ ਸਿੱਧੇ ਰੂਟ ਕਨਾਲ 'ਤੇ ਚਲੇ ਗਏ, ਕਰੈਕ ਹੋ ਰਿਹਾ, ਫਿਰ ਉਸ ਚੀਜ਼ ਦੀ ਇੰਪੋਰਟੈਂਸ ਜ਼ਿਆਦਾ ਫੀਲ ਹੁੰਦੀ ਹੈ ਆਪਾਂ ਨੂੰ। ਕਿ ਆਮ ਤੌਰ 'ਤੇ ਅਸੀਂ ਸੁਣਦੇ ਹੁੰਦੇ ਸੀ ਵੀ ਜੇ ਨਿਆਣੇ ਦੰਦ ਕਰੀਚਦੇ ਆ ਜਾਂ ਗ੍ਰਾਈਂਡ ਕਰਦੇ ਆ ਤਾਂ ਉਹਨਾਂ ਦੇ ਪੇਟ 'ਚ ਕੀੜੇ ਆ, ਇਸ ਕਰਕੇ ਉਹ ਦੰਦ ਕਰੀਚਦੇ ਆ। ਸਾਡਾ ਜ਼ੋਰ ਸਾਰੇ ਦਾ ਸਾਰਾ ਪੇਟ ਦੇ ਕੀੜਿਆਂ 'ਤੇ ਲੱਗਿਆ ਹੁੰਦਾ ਸੀ। ਐਜ਼ ਅ ਡੈਂਟਿਸਟ, ਵਾਟ ਇਜ਼ ਯੂਰ ਆਬਜ਼ਰਵੇਸ਼ਨ, ਅਤੇ ਇਸ ਗੱਲ 'ਚ ਕਿੰਨਾ ਕੁ ਸੱਚ ਆ? ਸੋ ਅਸੀਂ ਡੈਂਟਿਸਟਰੀ ਦੇ ਵਿੱਚ ਇਹਦੇ ਰਿਲੇਟਿਡ ਨਹੀਂ ਦੇਖਿਆ ਸੱਚ। ਆਈ ਕੈਨ ਸੇ ਕਿ ਵੀ ਗ੍ਰਾਈਂਡਿੰਗ ਦੇ ਰੀਜ਼ਨ ਬੱਚਿਆਂ ਦੇ ਵਿੱਚ ਵੀ ਮੋਰ ਔਰ ਲੈਸ ਸਟਰੈਸ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕਹਿਣਾ ਹਾਰਡ ਹੈ ਕਿਉਂਕਿ ਕਈ ਵਾਰੀ ਡਿਫਰੈਂਟ ਹੋਰ ਵੀ ਕਈ ਚੀਜ਼ਾਂ ਨੇ ਜਿਨ੍ਹਾਂ ਨੂੰ ਐਟਰੀਬਿਊਟ ਕੀਤੀ ਜਾਂਦੀ ਹੈ ਗ੍ਰਾਈਂਡਿੰਗ, ਲਾਈਕ ਚੇਂਜ ਇਨ ਸਲੀਪਿੰਗ ਪੈਟਰਨਸ, ਚੇਂਜ ਇਨ ਯੂਅਰ ਲਾਈਫ ਸਟਾਈਲ ਪੈਟਰਨਸ। ਸੋ ਪਰ ਕੀੜਿਆਂ ਨਾਲ ਰਿਲੇਟਿਡ ਆਪਾਂ ਨਹੀਂ ਦੇਖਿਆ, ਡੈਫੀਨੇਟਲੀ ਨਹੀਂ ਹੈਗਾ। ਪਰ ਬੱਚਿਆਂ 'ਚ ਬਹੁਤ ਜ਼ਿਆਦਾ ਇਹ ਅਸੀਂ ਦੇਖਦੇ ਹਾਂ ਕਿ ਬੱਚੇ ਸੁੱਤੇ ਪਏ, ਹਾਂਜੀ, ਕਲੈਂਚਿੰਗ ਵੀ ਅਤੇ ਰਾਦਰ ਗ੍ਰਾਈਂਡਿੰਗ ਜ਼ਿਆਦਾ ਅਸੀਂ ਦੇਖਦੇ ਹਾਂ, ਔਰ ਪੈਰੈਂਟਸ ਬਹੁਤ ਕੰਸਰਨ ਹੋ ਜਾਂਦੇ ਨੇ। ਹਾਂਜੀ, ਬੱਚਿਆਂ ਦੇ ਵਿੱਚ ਜਦੋਂ ਆਪਾਂ ਪ੍ਰੈਕਟੀਕਲੀ ਦੇਖਦੇ ਹਾਂ ਤਾਂ ਅਸੀਂ ਨਾਰਮਲੀ ਦੇਖਦੇ ਸ਼ਾਰਟ ਟਰਮ ਹੁੰਦਾ ਕਿ ਥੋੜ੍ਹੇ ਟਾਈਮ ਲਈ ਕਦੀ ਹੋਇਆ ਫਿਰ ਚਲਾ ਗਿਆ। ਐਂਡ ਬੱਚਿਆਂ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਕੰਸਰਨਡ ਵੀ ਘੱਟ ਹੁੰਦੇ ਹਾਂ ਕਿਉਂਕਿ ਡੈਂਟੀਸ਼ਨ ਚੇਂਜ ਹੋਣੀ ਹੁੰਦੀ ਹੈ ਐਂਡ ਹੋ ਰਹੀ ਹੁੰਦੀ ਹੈ, ਲਾਈਕ ਈਦਰ ਉਹ ਬੇਬੀ ਟੀਥ ਨੇ ਜਾਂ ਮਿਕਸ ਡੈਂਟੀਸ਼ਨ ਹੈ, ਮੀਨਸ ਵੀ ਅੱਧੇ ਬੇਬੀ ਨੇ, ਪਰਮਾਨੈਂਟ ਅਜੇ ਪੂਰੇ ਨਹੀਂ ਆਏ ਹੈਗੇ। ਬਟ ਜਦੋਂ ਮੈਂ ਓਵਰਆਲ ਪ੍ਰੈਕਟੀਕਲ ਤੌਰ 'ਤੇ ਜੇ ਮੈਂ ਦੇਖਾਂ ਕਿ ਜਦੋਂ ਮੈਂ ਪ੍ਰੈਕਟੀਕਲੀ ਪੇਸ਼ੈਂਟਸ ਦੇਖਦੀ ਹਾਂ ਕਲੀਨਿਕ ਦੇ ਵਿੱਚ, ਅਤੇ ਅਸੀਂ ਬਹੁਤ ਜ਼ਿਆਦਾ ਯੰਗਰ ਐਡਲਟਸ ਦੇ ਵਿੱਚ ਜਾਂ ਐਡਲਟ ਪੇਸ਼ੈਂਟਸ ਦੇ ਵਿੱਚ ਦੇਖਦੇ ਹਾਂ, ਬੱਚਿਆਂ ਦੇ ਵਿੱਚ ਵੀ ਦੇਖਦੇ ਹਾਂ ਬਟ ਪਰਸੈਂਟੇਜ ਘੱਟ ਹੈ। ਐਂਡ ਉਹਦੇ ਲਈ ਹਮੇਸ਼ਾ ਪੇਰੈਂਟਸ ਨੂੰ ਕਿਹਾ ਜਾਂਦਾ ਕਿ ਜ਼ਿਆਦਾ ਵਰੀ ਦੀ ਲੋੜ ਨਹੀਂ ਹੈਗੀ ਕਿਉਂਕਿ ਮੋਸਟਲੀ ਉਹ ਸ਼ਾਰਟ ਟਰਮ ਹੀ ਹੁੰਦਾ, ਅਤੇ ਫਿਰ ਦੂਸਰਾ ਡੈਂਟੀਸ਼ਨ ਚੇਂਜ ਨਾਲ ਵੀ ਉਹਦਾ ਫਰਕ ਪੈ ਜਾਂਦਾ ਹੈ। ਅੱਛਾ, ਪਰ ਜਿੱਦਾਂ ਹੁਣ ਇਹ ਨਵੇਂ ਦੰਦ ਆ ਗਏ ਜਿਹੜੇ ਸਾਡੀ ਆਮ ਜ਼ੁਬਾਨ 'ਚ ਅਸੀਂ ਕਹਿੰਦੇ ਹਾਂ, ਪੱਕੇ ਦੰਦ ਆ ਗਏ ਜਾਂ ਮਿਲਕ ਟੀਥ ਚਲੇ ਗਏ, ਜੇ ਜਿੱਦਾਂ ਹੁਣ ਕੋਈ ਪ੍ਰੀ ਟੀਨ ਹੈ ਮੰਨ ਲਓ, ਇਹਨਾਂ ਬੱਚਿਆਂ ਦਾ ਤਾਂ ਇੱਕ ਡਿਫਰੈਂਟ ਲੈਵਲ ਆਫ ਸਟਰੈਸ ਹੈ। ਹਾਂਜੀ, ਵਾਟ ਇਫ ਜੇ ਉਹਨਾਂ ਨਵੇਂ ਟੀਥ ਦੇ ਉੱਤੇ ਵੀ ਉਹ ਉਵੇਂ ਗ੍ਰਾਈਂਡਿੰਗ ਕਰ ਰਿਹਾ ਹੋਵੇ ਬੱਚਾ? ਮੋਸਟ ਆਫ ਦਾ ਟਾਈਮ ਅੱਜ ਕੱਲ੍ਹ ਜਿਹੜੇ ਟੀਨਸ ਨੇ ਉਹ ਬ੍ਰੇਸਿਸ ਹੁੰਦੇ ਨੇ
ਸੋ ਉਹਨਾਂ ਨੂੰ ਵਿਚਾਰਿਆਂ ਨੂੰ ਗ੍ਰਾਈਂਡਿੰਗ ਦਾ ਤੁਸੀਂ ਕਹਿ ਲਓ ਵੀ ਮੌਕਾ ਹੀ ਨਹੀਂ ਕਿਉਂਕਿ ਆਲਰੇਡੀ ਇੱਕ ਦੂਜੀ ਇੰਟਰਵੈਂਸ਼ਨ ਤੁਹਾਡੇ ਦੰਦਾਂ ਦੇ ਉੱਤੇ ਹੈਗੀ ਹੈ ਵਿਚ ਕਾਈਂਡ ਆਫ ਇਜ਼ ਸਟ੍ਰੈਸਰ। ਹਾਂਜੀ ਬਿਲਕੁਲ ਬਿਲਕੁਲ। Oh God, this is so cruel, so cruel. But anyway, ਇੱਕ ਤਾਂ ਹੁਣ ਅਸੀਂ ਜਦੋਂ ਸਟ੍ਰੈਸ ਦੀ ਗੱਲ ਕਰਦੇ ਹਾਂ ਡਾਕਟਰ ਤੂਰ, ਤੇ ਅਸੀਂ ਪੜ੍ਹਦੇ ਹਾਂ ਵੀ ਕੋਰਟੀਜ਼ੋਲ ਨਾਮ ਦਾ ਬੋਡੀ ਦੇ ਅੰਦਰ ਹਾਰਮੋਨ ਰਿਲੀਜ਼ ਹੁੰਦਾ ਐਂਡ ਦੈਟ ਇਜ਼ ਵਾਟ ਕਾਜ਼ਸ ਐਵਰੀਥਿੰਗ। ਕੀ ਉਹਦਾ ਅਸਰ ਦੰਦਾਂ 'ਤੇ ਵੀ ਪੈਂਦਾ? ਹਾਂਜੀ, ਕਿਉਂਕਿ ਇਹ ਆਪਾਂ ਜਿਹੜਾ ਆਪਾਂ ਪਹਿਲਾਂ ਬ੍ਰੈਕਸਿਜ਼ਮ ਬਾਰੇ ਜਾਂ ਗ੍ਰਾਈਂਡਿੰਗ ਬਾਰੇ ਗੱਲ ਕੀਤੀ, ਇਹ ਤਾਂ ਵਨ ਆਫ ਦਾ ਵੈਰੀ ਕਾਮਨ ਵਨਸ ਵੀ ਜਿਹੜਾ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਅਤੇ ਤੁਹਾਡੇ ਦੰਦਾਂ ਨੂੰ ਬਹੁਤ ਜ਼ਿਆਦਾ ਅਫੈਕਟ ਕਰ ਰਿਹਾ ਹਰ ਤਰੀਕੇ ਨਾਲ, ਸੈਂਸਿਟਿਵਿਟੀ, ਦੰਦ ਟੁੱਟਣੇ। ਸੋ ਜਿਹੜੇ ਦੂਜੇ ਇਫੈਕਟਸ ਨੇ ਸਟ੍ਰੈਸ ਦੇ ਤੁਹਾਡੇ ਦੰਦਾਂ ਦੇ ਉੱਤੇ, ਜਦੋਂ ਵੀ ਕਹਿੰਦੇ ਕਿ ਜਦੋਂ ਵੀ ਆਪਣੀ ਬਾਡੀ 'ਚ ਸਟ੍ਰੈਸ ਲੈਵਲਸ ਜਾਂ ਸਟ੍ਰੈਸ ਹਾਰਮੋਨਸ ਇਨਕਰੀਜ਼ ਹੁੰਦੇ ਨੇ, ਜੇ ਉਹ ਸ਼ਾਰਟ ਟਰਮ ਹੈ ਅਤੇ ਇਟ ਡਜ਼ਨਟ ਇੰਪੈਕਟ ਐਜ਼ ਮਚ। ਆਈ ਥਿੰਕ ਚਾਹੇ ਤੁਹਾਡਾ ਮੂੰਹ ਹੈ ਜਾਂ ਬਾਡੀ, ਉਹ ਸ਼ਾਰਟ ਟਰਮ ਬਾਡੀ ਹੈਂਡਲ ਕਰ ਸਕਦੀ ਹੈ। ਬਟ ਜਦੋਂ ਕੋਈ ਵੀ ਬੰਦਾ ਆਪਾਂ ਕਹਿੰਦੇ ਹਾਂ ਕਿ ਆਪਾਂ ਕਰੋਨਿਕਲੀ ਸਟ੍ਰੈਸ ਮੋਡ 'ਚ ਜ਼ਿਆਦਾ ਰਹਿੰਦੇ ਹਾਂ, ਜਾਂ ਕਈ ਵਾਰੀ ਆਪਣੀ ਇੱਕ ਤਰੀਕੇ ਨਾਲ ਹੈਬਿਟ ਹੀ ਬਣ ਜਾਂਦੀ ਹੈ ਕਿ ਛੋਟੀ ਛੋਟੀ ਚੀਜ਼ ਦਾ ਜਾਂ ਇਨ ਜਨਰਲ ਸਟ੍ਰੈਸਫੁਲ ਰਹਿਣਾ, ਜਾਂ ਕੰਮ ਦਾ ਜਾਂ ਹਰ ਚੀਜ਼ਾਂ ਦਾ ਜ਼ਿਆਦਾ ਸਟ੍ਰੈਸ ਲੈਣਾ, ਅਤੇ ਤੁਹਾਡੇ ਦੰਦਾਂ 'ਤੇ ਜਿਹੜੇ ਦੂਸਰੇ ਇਫੈਕਟਸ ਹੋ ਸਕਦੇ ਨੇ, ਤੁਹਾਡੇ ਬੋਨ ਲੈਵਲਸ ਜਿਹੜੇ ਨੇ, ਬੋਨ ਇਜ਼ ਦਾ ਮੇਨ ਥਿੰਗ ਜਿਹੜੀ ਤੁਹਾਡੇ ਦੰਦਾਂ ਨੂੰ ਜਿਹਨੇ ਫੜ ਕੇ ਰੱਖਿਆ ਹੋਇਆ। ਸੋ ਤੁਹਾਡੇ ਦੰਦਾਂ ਦੀ ਜਿਹੜੀ ਲਾਈਫ ਵੀ ਕਹਿ ਲਓ, ਸਪੋਰਟ ਹੈ ਬੇਸਿਕਲੀ, ਉਹ ਬੋਨ ਲੈਵਲਸ ਡਿਕਰੀਜ਼ ਛੇਤੀ ਹੁੰਦੇ ਨੇ ਸਟ੍ਰੈਸ ਹਾਰਮੋਨਸ ਦੇ ਨਾਲ। ਸੋ ਜਿੰਨਾ ਸਟ੍ਰੈਸ ਹਾਰਮੋਨ ਬਾਡੀ ਦੇ ਵਿੱਚ ਕਰੋਨਿਕਲੀ ਜ਼ਿਆਦਾ ਰਹਿ ਰਿਹਾ, ਇਨਫਲੇਮੇਸ਼ਨ ਵੱਧ ਜਾਂਦੀ ਹੈ ਬੋਨ ਦੇ ਵਿੱਚ, ਬੋਨ ਲਾਸ ਛੇਤੀ ਹੋਣ ਲੱਗ ਜਾਂਦਾ ਹੈਗਾ। ਤੁਹਾਡੇ ਮੂੰਹ ਦੇ ਵਿੱਚ ਕਈ ਵਾਰੀ ਪੇਸ਼ੈਂਟਸ ਆਉਂਦੇ ਨੇ ਵੀ ਮੇਰੇ ਅਕਸਰ ਹੀ ਕੋਈ ਨਾ ਕੋਈ ਅਲਸਰ ਹੋ ਜਾਂਦੇ ਨੇ ਮੂੰਹ 'ਚ, ਲਾਈਕ ਜਿਹਨੂੰ ਆਪਾਂ ਕੈਂਕਰ ਸੋਰਸ ਕਹਿੰਦੇ ਹਾਂ, ਉਹ ਵੀ ਐਪਥਸ ਅਲਸਰਸ, ਕੈਂਕਰ ਸੋਰਸ, ਉਹ ਵੀ ਸਟ੍ਰੈਸ ਨਾਲ ਰਿਲੇਟਡ ਨੇ। ਸੋ ਉਹ ਬਹੁਤ ਫਰੀਕੁਐਂਟਲੀ ਹੁੰਦੇ ਰਹਿੰਦੇ ਨੇ। ਸੋ ਉਵੇਂ ਦੀਆਂ ਚੀਜ਼ਾਂ ਤੁਸੀਂ ਕਹਿ ਲਓ, ਜਾਂ ਈਵਨ ਕਿ ਸਟੱਡੀਜ਼ ਹੈਵ ਪ੍ਰੂਵਨ ਕਿ ਜਿਹੜਾ ਬੈਕਟੀਰੀਆ ਆਪਣੇ ਕੈਵਿਟੀ ਕਰਦਾ, ਉਹ ਵੀ ਸਟ੍ਰੈਸ ਹਾਰਮੋਨਸ ਦੇ ਵਿੱਚ ਜ਼ਿਆਦਾ ਫਲਰਿਸ਼ ਕਰਦਾ, ਮਤਲਬ ਇਨਕਰੀਜ਼ ਇਨ ਦਾ ਬੈਕਟੀਰੀਅਲ ਕਾਊਂਟ। ਸੋ ਡਿਕੇ ਨਾਲ ਵੀ ਉਹਨੂੰ ਰਿਲੇਟ ਕੀਤਾ ਜਾਂਦਾ ਕਿ ਸੋ ਬੇਸਿਕਲੀ ਤੁਸੀਂ ਕਹਿ ਸਕਦੇ ਹੋ ਕਿ ਹਰ ਚੀਜ਼ ਨਾਲ ਹੀ ਹੈ ਦੰਦਾਂ ਦੇ ਉੱਤੇ ਉਹਦਾ ਅਸਰ। ਤੁਹਾਡੇ ਕੈਵਿਟੀਜ਼ ਹੋਣ 'ਤੇ ਹੈ, ਤੁਹਾਡੇ ਸਪੋਰਟ ਸਿਸਟਮ 'ਤੇ ਹੈ, ਤੁਹਾਡੇ ਦੰਦਾਂ ਦੇ ਮਕੈਨੀਕਲ ਐਸਪੈਕਟ ਅਫੈਕਟ ਹੋ ਰਿਹਾ। ਮੀਨਸ ਮਕੈਨੀਕਲੀ ਮੀਨਸ ਕਿ ਤੁਸੀਂ ਗ੍ਰਾਈਂਡ ਕਰ ਰਹੇ ਹੋ ਜਾਂ ਤੁਹਾਡਾ ਜੁਆਇੰਟ ਵੀਅਰ ਆਫ ਹੋ ਰਿਹਾ। ਸੋ ਬੇਸਿਕਲੀ ਹਰ ਐਂਗਲ ਦੇ ਨਾਲ ਸਟ੍ਰੈਸ ਤੁਹਾਡੇ ਦੰਦਾਂ ਨੂੰ ਅਫੈਕਟ ਕਰ ਰਿਹਾ। ਅੱਛਾ, ਇੱਕ ਕੁਐਸਚਨ ਹਿਮਾਂਸ਼ੂ ਹੋਰਾਂ ਦਾ ਹੈਗਾ। ਹਾਂਜੀ, ਉਹ ਕਹਿੰਦੇ ਆ ਕਿ ਅਸੀਂ ਸੈਲਫ ਚੈੱਕ ਕਿੱਦਾਂ ਕਰ ਸਕਦੇ ਹਾਂ ਕਿ ਕੀ ਅਸੀਂ ਟੀਥ ਗ੍ਰਾਈਂਡ ਤਾਂ ਨਹੀਂ ਕਰਦੇ? ਹਾਂਜੀ, ਸੋ ਪਹਿਲਾਂ ਤਾਂ ਕਲੀਨਿਕਲ ਮੈਨੀਫੈਸਟੇਸ਼ਨਸ ਹੀ ਨੇ ਕਿ ਤੁਸੀਂ ਸਵੇਰੇ ਜਦੋਂ ਉੱਠਦੇ ਹੋ ਤੁਹਾਨੂੰ ਕੋਈ ਜੌ ਟਾਈਟਨੈਸ, ਕੋਈ ਸੋਰਨੈਸ ਇਨ ਦਾ ਮਸਲਸ, ਐਵੇਂ ਦਾ ਕੁਛ ਨਹੀਂ ਫੀਲ ਹੁੰਦਾ, ਜਾਂ ਤੁਹਾਡੇ ਕਈ ਵਾਰੀ ਤੁਹਾਨੂੰ ਉਹ ਸਿੰਪਟਮਸ ਕਈ ਵਾਰੀ ਬਾਅਦ 'ਚ ਆਉਂਦੇ ਨੇ, ਬਟ ਕੋਈ ਫੈਮਿਲੀ ਮੈਂਬਰ ਤੁਹਾਨੂੰ ਕਦੀ ਕਿਸੇ ਨੇ ਮੈਂਸ਼ਨ ਕੀਤਾ ਘਰ ਦੇ ਵਿੱਚ ਕਿ ਤੁਸੀਂ ਗ੍ਰਾਈਂਡ ਕਰ ਰਹੇ ਹੋ, ਜਾਂ ਕਲੈਂਚਿੰਗ ਨੂੰ ਡਿਊਰਿੰਗ ਦ ਡੇ ਤੁਸੀਂ ਆਪਣੇ ਆਪ ਨੂੰ ਕੌਨਸ਼ੀਅਸਲੀ ਓਬਜ਼ਰਵ ਕਰ ਸਕਦੇ ਹੋ ਕਿ ਜਦੋਂ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਜਾਂ ਸਪੈਸ਼ਲੀ ਜ਼ਿਆਦਾਤਰ ਲੋਕ ਗ੍ਰਾਈਂਡ ਜਾਂ ਕਲੈਂਚ ਉਦੋਂ ਕਰ ਰਹੇ ਹੁੰਦੇ ਨੇ ਜਦੋਂ ਮੈਂਟਲੀ ਐਨਗ੍ਰੋਸ ਹੁੰਦੇ ਨੇ ਕਿਸੇ ਐਕਟੀਵਿਟੀ 'ਚ, ਜਾਂ ਤੁਸੀਂ ਆਪਣੇ ਕੰਮ 'ਚ ਬਿਲਕੁਲ ਖੁੱਬੇ ਹੋਏ ਹੋ, ਜਾਂ ਤੁਸੀਂ ਕੋਈ ਬੁੱਕ ਰੀਡ ਕਰ ਰਹੇ ਹੋ ਜਾਂ TV ਵਾਚ ਕਰ ਰਹੇ ਹੋ, ਲਾਈਕ ਯੂ ਆਰ ਐਨਗ੍ਰੋਸਡ ਇਨ ਐਨ ਐਕਟੀਵਿਟੀ ਜਦੋਂ ਤੁਸੀਂ ਕ੍ਰਾਈਮ ਥ੍ਰਿਲਰ ਚੱਲ ਰਿਹਾ ਹੋਵੇ। ਹਾਂਜੀ ਬਿਲਕੁਲ। ਹਾਂਜੀ, ਕਿਉਂਕਿ ਇਟਸ ਸੋ ਤੁਸੀਂ ਆਪਣੇ ਆਪ ਨੂੰ ਡਿਊਰਿੰਗ ਦ ਡੇ ਮੋਨੀਟਰ ਕਰ ਸਕਦੇ ਹੋ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਨੋਰਮਲੀ ਆਪਣੇ ਦੰਦਾਂ ਦੇ ਵਿੱਚ ਇੱਕ ਰੈਸਟ ਸਪੇਸ ਹੋਣੀ ਚਾਹੀਦੀ ਹੈ ਆਲਵੇਜ਼। ਸੋ ਸਿਰਫ ਹਮੇਸ਼ਾ ਉਦੋਂ ਦੰਦ ਕੰਟੈਕਟ ਕਰਨੇ ਚਾਹੀਦੇ ਨੇ ਜਦੋਂ ਆਪਾਂ ਖਾਣਾ ਖਾ ਰਹੇ ਹਾਂ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਜਦੋਂ ਤੁਸੀਂ ਨੋਰਮਲ ਡੇ ਟੂ ਡੇ ਬੈਠੇ ਹੋ ਤਾਂ ਤੁਹਾਡੇ ਦੰਦ ਆਪਸ 'ਚ ਜੁੜੇ ਹੋਏ ਨੇ। ਜੇ ਮੋਸਟ ਆਫ ਦਾ ਟਾਈਮ ਉਹ ਜੁੜੇ ਹੋਏ ਰਹਿ ਰਹੇ ਨੇ, ਦੈਟ ਮੀਨਸ ਤੁਸੀਂ ਕਲੈਂਚ ਕਰ ਰਹੇ ਹੋ। ਜਾਂ ਮਾਰਨਿੰਗ ਦੇ ਵਿੱਚ ਵੀ ਜੇ ਤੁਸੀਂ ਕੁਛ ਵੀ ਉਵੇਂ ਦੇ ਸਿੰਪਟਮਸ ਫੀਲ ਕਰ ਰਹੇ ਹੋ ਤਾਂ ਮਤਲਬ ਤੁਹਾਡੀ ਗ੍ਰਾਈਂਡਿੰਗ ਜ਼ਿਆਦਾ ਲੈਵਲ 'ਤੇ ਹੋ ਰਹੀ ਹੈ। ਜੇ ਤੁਸੀਂ ਸਿੰਪਟਮਸ ਨਹੀਂ ਫੀਲ ਕਰ ਰਹੇ ਤਾਂ ਫਿਰ ਵੀ ਤੁਸੀਂ ਕਿੰਨੀ ਕੁ ਕੋਈ ਸੋਰਨੈਸ ਜਾਂ ਇੱਕ ਆਪਣੀ ਕਹਿ ਲਓ ਕਿ ਆਬਜ਼ਰਵੇਸ਼ਨ ਇਜ਼ ਦਾ ਮੇਨ ਥਿੰਗ ਆਈ ਕੈਨ ਸੇ ਕਿ ਡਿਊਰਿੰਗ ਦ ਡੇ ਨਾਈਟ ਟਾਈਮ ਦੇ ਵਿੱਚ ਜੇ ਗ੍ਰਾਈਂਡ ਕਰ ਰਹੇ ਹੋ ਤਾਂ ਫੈਮਿਲੀ ਮੈਂਬਰਸ ਕੈਨ ਲੈਟ ਯੂ ਨੋ। ਫਿਰ ਜੇ ਜ਼ਿਆਦਾ ਹੋ ਜਾਏ ਤਾਂ ਫਿਰ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ, ਕਿਉਂਕਿ ਤੁਹਾਡੀਆਂ ਸਾਰੀਆਂ ਕਲੀਨਿਕਲ ਮੈਨੀਫੈਸਟੇਸ਼ਨਸ ਸ਼ੁਰੂ ਹੋ ਜਾਣੀਆਂ ਨੇ, ਪ੍ਰੋਬਲਮਸ ਸ਼ੁਰੂ ਹੋ ਜਾਣੀਆਂ ਨੇ ਉਹਦੇ ਰਿਲੇਟਡ। ਉਹ ਤੁਸੀਂ ਬੜਾ ਪੋਲਿਸ਼ਡ ਵਰਡ ਯੂਜ਼ ਕਰਦੇ ਹੋ, ਕਲੀਨਿਕਲ ਮੈਨੀਫੈਸਟੇਸ਼ਨਸ। ਤੁਸੀਂ ਪ੍ਰੋਬਲਮਸ ਹੀ ਕਹੋ, ਸਾਨੂੰ ਜ਼ਿਆਦਾ ਸਮਝ ਆਉਂਦਾ। ਅੱਛਾ, ਜਸਪ੍ਰੀਤ ਹੋਰਾਂ ਦਾ ਕੁਐਸਚਨ ਹੈਗਾ, ਕਹਿੰਦੇ ਕਿ ਐਕਸਪਲੇਨ ਮੋਰ ਅਬਾਊਟ ਨਾਈਟ ਗਾਰਡ। ਹਾਂਜੀ, ਇੱਕ ਤਾਂ ਇਹ ਕਿ ਉਹਦਾ ਬੈਸਟ ਮਟੀਰੀਅਲ ਕੀ ਹੁੰਦਾ, ਟਾਈਪਸ ਕੀ ਹੁੰਦੀਆਂ, ਐਂਡ ਇਜ਼ ਇਟ ਓਕੇ ਟੂ ਯੂਜ਼ ਡਿਊਰਿੰਗ ਦ ਡੇ? ਇਟ ਇਜ਼ ਓਕੇ ਟੂ ਯੂਜ਼ ਡਿਊਰਿੰਗ ਦ ਡੇ ਜੇ ਤੁਸੀਂ। ਹਾਂਜੀ,
ਸੋ ਪਹਿਲਾਂ ਜੇ ਆਪਾਂ ਟਾਈਪ ਦੀ ਗੱਲ ਕਰੀਏ there are hard and soft night guards. ਮੋਸਟਲੀ ਜਦੋਂ ਆਪਾਂ ਗ੍ਰਾਈਂਡ ਜਾਂ ਕਲੈਂਚ ਕਰ ਰਹੇ ਹੁੰਦੇ ਹਾਂ ਆਪਾਂ ਨੂੰ ਹਾਰਡ ਹੀ ਚਾਹੀਦਾ ਹੁੰਦਾ ਹੈ। ਅੱਜ ਕੱਲ੍ਹ ਜਿਹੜਾ ਮੋਸਟਲੀ ਆਪਾਂ ਯੂਜ਼ ਕਰਦੇ ਹਾਂ ਦੈਟ ਇਜ਼ ਕਾਲਡ ਥਰਮੋਪਲਾਸਟਿਕ ਨਾਈਟ ਗਾਰਡ। ਥਰਮੋਪਲਾਸਟਿਕ ਇਜ਼ ਕਿ ਜਦੋਂ ਆਪਾਂ ਨੂੰ ਵਾਰਮ ਹੌਟ ਵਾਟਰ ਦੇ ਵਿੱਚ ਪਾਉਂਦੇ ਹਾਂ ਅਤੇ ਉਹ ਸੌਫਟ ਹੋ ਕੇ ਉਹ ਫਲੈਕਸੀਬਲ ਹੋ ਜਾਂਦਾ ਥੋੜ੍ਹਾ ਜਿਹਾ ਕਿ ਜਦੋਂ ਤੁਸੀਂ ਪਾਉਂਦੇ ਹੋ ਇਟਸ ਈਜ਼ੀ ਐਂਡ ਇਟ ਫਿਟਸ ਵੈਲ ਐਂਡ ਦੈਨ ਇਟ ਗੈਟਸ ਹਾਰਡ ਐਟ ਰੂਮ ਟੈਂਪਰੇਚਰ। ਸੋ ਆਈ ਥਿੰਕ ਦੈਟਸ ਦਾ ਬੈਸਟ ਜਿਹੜੇ ਮੋਸਟ ਆਫ ਦ ਪੇਸ਼ੈਂਟਸ ਨੂੰ ਚਾਹੀਦਾ ਹੁੰਦਾ ਜਦੋਂ ਆਪਾਂ ਗ੍ਰਾਈਂਡ ਕਲੈਂਚ ਕਰ ਰਹੇ ਹੁੰਦੇ ਹਾਂ। It's a kind of acrylic resin material that is used is a kind of acrylic resin. ਤੇ ਤੀਸਰਾ ਉਹਨਾਂ ਨੇ ਕੀ ਚੀਜ਼ ਪੁੱਛੀ ਹੈ? ਉਹਨਾਂ ਨੇ ਪੁੱਛਿਆ ਸੀਗਾ ਕਿ is it okay to use during the day? ਹਾਂਜੀ, ਤੁਸੀਂ ਡਿਊਰਿੰਗ ਦ ਡੇ ਯੂਜ਼ ਕਰ ਸਕਦੇ ਹੋ। ਜਸਟ ਓਨਲੀ ਇਹ ਹੈ ਕਿ ਤੁਸੀਂ ਉਹਦੇ ਨਾਲ ਬੋਲ ਨਹੀਂ ਸਕਦੇ ਹੁੰਦੇ ਕਈ ਵਾਰੀ। ਇਟ ਇਜ਼ ਮਤਲਬ ਬੋਲ ਮੀਨਸ ਕਿ ਇਟ ਵੁੱਡ ਬੀ ਡਿਫੀਕਲਟ ਟੂ ਟਾਕ ਨਾਰਮਲੀ। ਸੋ ਇਸ ਕਰਕੇ ਬਟ ਜੇ ਤੁਸੀਂ ਕੁਛ ਉੱਦਾਂ ਕੰਮ ਕਰ ਰਹੇ ਹੋ ਜਾਂ ਕੋਈ ਤੁਸੀਂ ਆਪਣੇ ਡੇ ਟੂ ਡੇ ਉਹਦੇ ਵਿੱਚ ਬਿਹਾਈਂਡ ਦਾ ਵਰਕ ਤੁਹਾਡਾ ਵਰਕ ਫਰੋਮ ਹੋਮ ਹੈ ਵਿਚ ਡਜ਼ਨਟ ਇਨਵੋਲਵ ਮਚ ਟਾਕਿੰਗ, ਤੁਸੀਂ ਡਿਊਰਿੰਗ ਦ ਡੇ ਵੀ ਯੂਜ਼ ਕਰ ਸਕਦੇ ਹੋ। ਇਨਫੈਕਟ ਅਸੀਂ ਬਹੁਤ ਵਾਰੀ ਪੇਸ਼ੈਂਟਸ ਨੂੰ ਕਹਿੰਦੇ ਵੀ ਹਾਂ। ਅੱਛਾ। ਬਟ ਕਈ ਪੇਸ਼ੈਂਟਸ ਦੀ ਮੇਨ ਪ੍ਰੋਬਲਮ ਗ੍ਰਾਈਂਡਿੰਗ ਘੱਟ ਅਤੇ ਕਲੈਂਚਿੰਗ ਜ਼ਿਆਦਾ ਹੁੰਦੀ ਹੈ ਐਂਡ ਸਮ ਡੂ ਮੋਰ ਡਿਊਰਿੰਗ ਦ ਡੇ। ਉਹਨਾਂ ਲਈ ਆਪਾਂ ਡੇ ਗਾਰਡ ਵੀ ਰਿਕਮੈਂਡ ਕਰਦੇ ਹਾਂ ਜਿਹੜਾ ਕਿ ਥੋੜ੍ਹਾ ਜਿਹਾ ਈਜ਼ੀ ਔਨ ਹੁੰਦਾ ਦੈਨ ਅ ਨਾਈਟ ਗਾਰਡ। ਅੱਛਾ, ਦੋਨਾਂ ਦਾ ਫਰਕ ਹੁੰਦਾ? ਕੌਨਸ਼ੀਅਸਲੀ ਤੁਹਾਡੀ ਹੈਬਿਟ ਬ੍ਰੇਕ ਕਰਨ 'ਚ ਵੀ ਹੈਲਪ ਕਰਦਾ ਕਿ ਤੁਸੀਂ ਜਦੋਂ ਕਲੈਂਚ ਕਰ ਰਹੇ ਹੋ ਜੇ ਤੁਸੀਂ ਕੌਨਸਟੈਂਟਲੀ ਆਪਣਾ ਡੇ ਗਾਰਡ ਪਾ ਰਹੇ ਹੋ ਤਾਂ ਨਾਈਟ ਗਾਰਡ ਵੀ ਤੁਸੀਂ ਪਾ ਸਕਦੇ ਹੋ ਐਜ਼ ਲੌਂਗ ਐਜ਼ ਤੁਸੀਂ ਹੈ ਨਾ ਗੱਲਬਾਤ ਦੇ ਵਿੱਚ ਨਹੀਂ ਉਹਨਾਂ ਇਨਵੋਲਵਡ ਹੈਗੇ। ਜਾਂ ਕਈ ਪੇਸ਼ੈਂਟਸ ਨੇ ਜਿਹੜੇ ਦੋਜ਼ ਹੂ ਡਰਾਈਵ ਐਂਡ ਦੇ ਸੇ ਕਿ ਵੀ ਜਦੋਂ ਅਸੀਂ ਡਰਾਈਵ ਕਰ ਰਹੇ ਹੁੰਦੇ ਹਾਂ ਲੌਂਗ ਡਿਸਟੈਂਸਿਸ ਉਦੋਂ ਅਸੀਂ ਬਹੁਤ ਦੰਦ ਆਪਣੇ ਕਲੈਂਚ ਕਰਕੇ ਰੱਖਦੇ ਹਾਂ। ਸੋ ਵੀ ਰਿਕਮੈਂਡ ਦੈਮ ਐਟ ਦੈਟ ਟਾਈਮ ਆਲਸੋ। ਬਹੁਤਾ ਕਰਕੇ ਇਹਦਾ ਮਤਲਬ ਜਿਹੜੀ ਕਲੈਂਚਿੰਗ ਹੈਗੀ ਆ ਜਾਂ ਉਹ ਜਿਹੜਾ ਅਸੀਂ ਘੁੱਟਦੇ ਹਾਂ ਜਾਂ ਗ੍ਰਾਈਂਡ ਕਰਦੇ ਹਾਂ ਤਾਂ ਉਹ ਅਸੀਂ ਇਨਵੋਲੰਟਰੀਲੀ ਕਰਦੇ ਹਾਂ। ਹਾਂਜੀ ਬਿਲਕੁਲ, ਇਸੇ ਕਰਕੇ ਹੀ ਬਹੁਤ ਸਾਰੇ ਪੇਸ਼ੈਂਟਸ ਨੂੰ ਉਹਦੀ ਰੀਅਲਾਈਜੇਸ਼ਨ ਨਹੀਂ ਹੁੰਦੀ ਹੈਗੀ ਕਿ ਉਹ ਕਰ ਰਹੇ ਨੇ ਕਲੀਨਿਕਲ ਮੈਨੀਫੈਸਟੇਸ਼ਨ ਹਾਂਜੀ or problems. See, I'm learning fast. ਅੱਛਾ, ਇੱਕ ਕੁਐਸਚਨ ਸਾਡੇ ਕੋਲ ਹੈ ਸਾਡੇ ਲਿਸਨਰ ਦਾ। ਉਹ ਕਹਿੰਦੇ ਆ ਕਿ ਜਦੋਂ ਮੈਂ ਆਪਣਾ ਮੂੰਹ ਇੱਕ ਸਰਟਨ ਪੁਆਇੰਟ ਤੇ ਤੱਕ ਜ਼ਿਆਦਾ ਖੋਲ ਲੈਂਦਾ ਤੇ ਉਹ ਲੌਕ ਹੋ ਜਾਂਦਾ, ਇਹਦਾ ਕੀ ਰੀਜ਼ਨ ਹੋ ਸਕਦਾ? ਇਹਦਾ ਬਿਲਕੁਲ ਇਹੀ ਰੀਜ਼ਨ ਹੈ ਜਿਹੜਾ ਆਪਾਂ ਡਿਸਕਸ ਕਰ ਰਹੇ ਹਾਂ। ਇਟਸ ਰਿਲੇਟਿਡ ਟੂ ਜੁਆਇੰਟ ਪ੍ਰੋਬਲਮ TMJ ਡਿਸਆਰਡਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਟੈਂਪੋਰੋ ਮੈਂਡੀਬੂਲਰ ਜੁਆਇੰਟ ਡਿਸਆਰਡਰ, ਜਿਹੜਾ ਕਿ ਬਿਲਕੁਲ ਤੁਹਾਡੇ ਕੰਨ ਦੇ ਇੱਥੇ ਅਗਲੇ ਹਿੱਸੇ ਦੇ ਵਿੱਚ ਹੁੰਦਾ। ਸੋ ਜਦੋਂ TMJ ਪ੍ਰੋਬਲਮਸ ਹੁੰਦੀਆਂ ਨੇ ਗ੍ਰਾਈਂਡਿੰਗ ਇਜ਼ ਵਨ ਆਫ ਦ ਰੀਜ਼ਨਸ ਜਿਹਦੇ ਕਰਕੇ TMJ ਪ੍ਰੋਬਲਮ ਹੋ ਸਕਦੀ ਹੈ। ਬਟ ਕਈ ਵਾਰੀ ਦੂਸਰੀਆਂ ਰਿਲੇਟਿਡ ਮੈਡੀਕਲ ਕੰਡੀਸ਼ਨਸ ਵੀ ਹੁੰਦੀਆਂ ਨੇ, ਕੋਈ ਆਰਥਰਾਈਟਿਸ ਜਾਂ ਆਟੋਇਮਿਊਨ ਡਿਸਆਰਡਰਸ ਜਾਂ ਇਨਫਲੇਮੇਸ਼ਨ ਆਫ ਐਨੀ ਕਾਈਂਡ ਇਨ ਟੂ ਦ ਜੁਆਇੰਟ ਏਰੀਆ, ਉਹ ਸਾਰੀਆਂ ਵੀ ਤੁਹਾਡੇ ਜੁਆਇੰਟ ਨੂੰ ਅਫੈਕਟ ਕਰ ਸਕਦੀਆਂ ਨੇ। ਗ੍ਰਾਈਂਡਿੰਗ ਤੇ ਹੈ ਹੀ ਹੈ ਜਿਹੜੀ ਆਪਾਂ ਡਿਸਕਸ ਕਰ ਰਹੇ ਹਾਂ ਕਿ ਜਿਹਦੇ ਕਰਕੇ ਹੁੰਦਾ। ਡਾਕਟਰ ਤੂਰ, ਇੱਕ ਨਾ ਕੁਐਸਚਨ ਸਾਡੇ ਕੋਲ ਹੈ ਅਮਿਤੇਸ਼ਵਰ ਹੋਰਾਂ ਦਾ। ਉਹ ਕਹਿੰਦੇ ਕਿ ਨੈਚੁਰਲ ਰੈਸਟਿੰਗ ਪੋਜੀਸ਼ਨ ਕੀ ਹੈ ਲੋਅਰ ਜੌ ਦੀ? ਸੋ ਨੈਚੁਰਲ ਰੈਸਟਿੰਗ ਪੋਜੀਸ਼ਨ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤਾ ਹੈਗਾ ਕਿ ਆਪਣੇ ਦੰਦਾਂ ਦੇ ਵਿੱਚ ਹਮੇਸ਼ਾ ਰੈਸਟ ਸਪੇਸ ਹੋਣੀ ਚਾਹੀਦੀ ਹੈ। ਦੈਟ ਇਜ਼ ਯੂਰ ਰੈਸਟਿੰਗ ਪੋਜੀਸ਼ਨ ਬੇਸਿਕਲੀ। ਸੋ ਜੇ ਤੁਸੀਂ ਉਹਨੂੰ ਪੁਆਇੰਟਿੰਗਲੀ ਦੇਖਣਾ ਚਾਹੁੰਦੇ ਹੋ ਤਾਂ ਤੁਹਾਡੀ ਜਿਹੜੀ ਟੰਗ ਹੈ ਉਹ ਤੁਹਾਡੇ ਅਪਰ ਟੀਥ ਦੇ ਬਿਹਾਈਂਡ ਜਾਂ ਪੈਲੇਟ ਦੇ ਕੋਲ ਉੱਤੇ ਹੁੰਦੀ ਆ ਅਤੇ ਤੁਹਾਡੇ ਦੰਦਾਂ ਦੇ ਵਿੱਚ ਕੋਈ ਆਪਸ 'ਚ ਜੁੜ ਨਹੀਂ ਰਹੇ ਅਤੇ ਦੈਟ ਇਜ਼ ਅ ਨੈਚੁਰਲ ਰੈਸਟਿੰਗ ਪੋਜੀਸ਼ਨ ਕਿਉਂਕਿ ਤੁਹਾਡੀਆਂ ਮਸਲਸ ਰਿਲੈਕਸਡ ਨੇ ਉਸ ਟਾਈਮ 'ਤੇ। ਅੱਛਾ, ਦੰਦ ਜੋੜਨ ਨੂੰ ਮੁਹਾਵਰਾ ਹੁੰਦਾ ਹੈ ਨਾ, ਦੰਦ ਜੋੜਨਾ, ਪਰ ਯੂ ਹੈਵ ਗਿਵਨ ਇਟ ਅ ਹੋਲ ਡਿਫਰੈਂਟ ਡਾਇਮੈਂਸ਼ਨ। ਦੰਦ ਜੋੜਨਾ ਇਜ਼ ਅ ਮੁਹਾਵਰਾ? ਹਾਂ, ਅੱਛਾ, ਦੰਦ ਜੋੜਨਾ ਇਜ਼ ਅ ਮੁਹਾਵਰਾ। ਦੰਦ ਜੋੜਨ ਦਾ ਮਤਲਬ ਹੁੰਦਾ ਤੁਸੀਂ ਇੰਨੇ ਸਰਪ੍ਰਾਈਜ਼ ਹੋ ਗਏ ਓਕੇ ਵੀ ਤੁਹਾਡੇ ਦੰਦ ਜੁੜ ਗਏ ਤੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਜ਼ਿਆਦਾ ਸਰਪ੍ਰਾਈਜ਼ ਨਾ ਹੋਵੋ ਲਾਈਫ 'ਚ, ਤੁਸੀਂ ਰਿਲੈਕਸਡ ਰਹੋ। ਹਾਂ, ਉਹ ਸਰਪ੍ਰਾਈਜ਼ ਇਜ਼ ਅ ਯੂਫੇਮਿਜ਼ਮ ਫॉर ਸਟ੍ਰੈਸ। ਹਾਂਜੀ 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 ਐਂਡ ਪ੍ਰੋਬੇਬਲੀ ਤਾਂ ਹੀ ਸ਼ਾਇਦ ਫਿਰ ਕਿਹਾ ਜਾਂਦਾ ਉਹਨੂੰ। ਸੋ ਮੇਬੀ ਕਿ ਕਹਿ ਲਓ ਕਿ ਪੰਜਾਬੀ ਦੀਆਂ ਕਹਾਵਤਾਂ ਦੇ ਵਿੱਚ ਵੀ ਜਾਂ ਕਿਸੇ ਜਰਨਲ ਆਪਣੀ ਉਹਨਾਂ 'ਚ ਵੀ ਕਿਤੇ ਨਾ ਕਿਤੇ ਸ਼ਾਇਦ ਕੋਈ ਸਾਇੰਸ ਹੈ ਸੀ। ਬਿਲਕੁਲ ਹੈ, ਉਹਨਾਂ ਨੇ ਟ੍ਰੈਡੀਸ਼ਨਲ ਵਿਜ਼ਡਮ ਤਾਂ ਹੈਗਾ ਹੀ ਆ। ਹਾਂ, ਤਾਂ ਫਿਰ ਉਹਨਾਂ ਨੇ ਜੋੜਨ ਨੂੰ ਕਿਹਾ, ਇਹਦਾ ਮਤਲਬ ਕਿ ਹਮੇਸ਼ਾ ਨਹੀਂ ਜੁੜੇ ਹੁੰਦੇ ਤਾਂ ਹੀ ਤੁਸੀਂ ਉਸੇ ਪਰਟੀਕੂਲਰ ਮੂਮੈਂਟ 'ਤੇ ਜੋੜ ਰਹੇ ਹੋ। ਇਹਦਾ ਮਤਲਬ ਕਿ ਤੁਸੀਂ ਰੈਸਟ ਪੋਜੀਸ਼ਨ 'ਚ ਹੋ ਨਾਰਮਲੀ। ਜਦੋਂ ਤੁਸੀਂ ਇਹਨੂੰ ਮੈਂਸ਼ਨ ਕੀਤਾ ਨਾ ਮੇਰੇ ਦਿਮਾਗ 'ਚ ਉਦੋਂ ਤਾਂ ਘੁੰਮ ਰਿਹਾ ਹੈ। I had to say this. That's interesting. Yeah, it is. ਮਨਜਿੰਦਰ ਹੋਰੀ ਕਹਿੰਦੇ ਆ ਕਿ ਜਿਹੜਾ ਗਾਰਡ ਹੈਗਾ, ਹਾਂਜੀ, ਕਹਿੰਦੇ ਕਿ ਗੁੱਡ ਟੂ ਯੂਜ਼ ਐਨੀ ਟਾਈਮ। ਕਹਿੰਦੇ ਮੈਂ ਆਲ ਦਾ ਟਾਈਮ ਯੂਜ਼ ਕਰਦੀ ਹਾਂ। ਇੱਕ ਚੀਜ਼ ਕਹਿੰਦੇ ਮੈਂ ਐਡ ਕਰਨਾ ਚਾਹੁੰਦੀ ਹਾਂ ਕਿ ਜੇ ਅਸੀਂ ਦਿਨੇ ਯੂਜ਼ ਕਰਦੇ ਹਾਂ ਤਾਂ ਸਾਨੂੰ ਅਸੀਂ ਸਿਰਫ ਪਾਣੀ ਪੀ ਸਕਦੇ ਹਾਂ ਇਹਦੇ ਨਾਲ। ਹਾਂਜੀ, ਤੁਸੀਂ ਹਾਂਜੀ ਬਿਲਕੁਲ, ਉਹ ਤਾਂ ਤੁਹਾਨੂੰ ਉਤਾਰ ਕੇ ਹੀ ਖਾਣਾ ਪਏਗਾ। ਹਾਂ, ਹਾਂਜੀ। ਤੇ ਕਮਲ ਜੀ ਪੁੱਛ ਰਹੇ ਨੇ, ਕਹਿੰਦੇ ਮੇਰੇ 6 ਸਾਲ ਦਾ ਬੇਟਾ ਹੈ ਤੇ ਉਹ ਦੰਦ ਕਲੈਂਚ ਕਰਦਾ ਵੈਨ ਸਲੀਪਿੰਗ, ਐਨੀ ਐਡਵਾਈਸ ਕਿ ਉਹਨੂੰ ਰੋਕਿਆ ਕਿੱਦਾਂ ਜਾ ਸਕਦਾ? ਹਾਂਜੀ,
ਨਹੀਂ ਰੋਕਿਆ ਤਾਂ ਨਹੀਂ ਜਾ ਸਕਦਾ ਬਿਕੋਜ਼ ਇਟਸ ਅ ਰਿਫਲੈਕਸ ਐਕਸ਼ਨ ਜਿਵੇਂ ਇਟਸ ਨਾਟ ਸਮਥਿੰਗ ਸਪੈਸ਼ਲੀ ਜਦੋਂ ਆਪਾਂ ਸਲੀਪ ਦੇ ਡਿਊਰਿੰਗ ਕਰਦੇ ਹਾਂ ਬਟ ਅਗੇਨ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਬੇਬੀ ਡੈਂਟਿਸ਼ਨ ਹੈ 6 ਸਾਲਾਂ ਤੱਕ ਆਪਣੇ ਬੇਬੀ ਟੀਥ ਹੁੰਦੇ ਨੇ 6 ਸਾਲਾਂ ਤੋਂ ਆਪਣੇ ਪਰਮਾਨੈਂਟ ਟੀਥ ਆਉਣੇ ਸ਼ੁਰੂ ਹੁੰਦੇ ਨੇ 6 ਤੋਂ 12 ਸਾਲ ਤੱਕ ਪਰਮਾਨੈਂਟ ਆਉਂਦੇ ਨੇ ਅਤੇ 6 ਇਜ਼ ਲਾਈਕ ਐਨ ਆਈਡੀਅਲ ਏਜ ਕਈ ਬੱਚਿਆਂ ਦੇ 7 ਤੱਕ ਵੀ ਆਉਂਦੇ ਨੇ ਸੋ ਬੇਬੀ ਡੈਂਟਿਸ਼ਨ ਦੇ ਵਿੱਚ ਇਹਦਾ ਇੰਪੈਕਟ ਆਪਾਂ ਉਵੇਂ ਡੈਟਰੀਮੈਂਟਲ ਇਫੈਕਟ ਇਹਨਾਂ ਨਹੀਂ ਮੰਨਦੇ ਹੈਗੇ ਸੋ ਬਹੁਤ ਜ਼ਿਆਦਾ ਇਹਦੇ ਬਾਰੇ ਆਪਾਂ ਨੂੰ ਚਿੰਤਾ ਕਰਨ ਦੀ ਅਜੇ ਜ਼ਰੂਰਤ ਨਹੀਂ ਹੈ ਅਨਕੰਫਰਟੇਬਲ ਤਾਂ ਹੁੰਦਾ ਹੀ ਹੋਊਗਾ ਜਵਾਕ ਇਟਸ ਹਾਰਡ ਟੂ ਸੇ ਆਈ ਥਿੰਕ ਉਹ ਬੜੀਆਂ ਸਾਰੀਆਂ ਚੀਜ਼ਾਂ ਨੂੰ ਅਡੈਪਟ ਕਰ ਲੈਂਦੇ ਨੇ ਬੱਚੇ ਸੋ ਹਾਂਜੀ ਯੂ ਰੀਲੀ ਗਾਟਨ ਯੂਜ਼ਡ ਟੂ ਦੈਮ ਅੱਛਾ ਸ਼ੁਜਾਤ ਸਾਹਿਬ ਪੁੱਛ ਰਹੇ ਆ ਕਿ ਤੁਹਾਡਾ ਜਿਹੜਾ ਹੈਗਾ ਕਲੀਨਿਕ ਡੈਂਟਲ ਇੰਪਲਾਂਟਸ ਕਰਦਾ ਹਾਂਜੀ ਬਿਲਕੁਲ ਕਰਦਾ ਹੈ ਓਕੇ ਅਤੇ ਬਚਿੱਤਰ ਜੀ ਵੀ ਕੰਟੈਕਟ ਇਨਫੋਰਮੇਸ਼ਨ ਤੁਹਾਡੀ ਚਾਹੁੰਦੇ ਨੇ ਸੋ ਇਸ ਤੋਂ ਪਹਿਲਾਂ ਕਿ ਮੈਂ ਭੁੱਲ ਜਾਵਾਂ ਜੇ ਤੁਸੀਂ ਨੰਬਰ ਦੇ ਦਿਓ ਤੇ ਇਟ ਵੁੱਡ ਬੀ ਗ੍ਰੇਟ ਹਾਂਜੀ the number of our clinic is 416-748-5600 5600 416-748-5600 ਹਾਂਜੀ emails dental care ਰਾਈਟ ਤੇ ਰੈਕਸਡੇਲ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਹਾਂਜੀ ਜੀ 416 748 5600 ਨੰਬਰ ਹੈ ਜੀ ਡਾਕਟਰ ਸਾਹਿਬ ਦਾ ਡਾਕਟਰ ਸਾਹਿਬ ਜਿਹੜੀ ਅਸੀਂ ਯੂਜੂਅਲੀ ਗੱਲਾਂ ਕਰਦੇ ਹਾਂ ਵੀ ਜਿੱਦਾਂ ਰੀਸੈਂਟਲੀ ਪੈਂਡੈਮਿਕ ਦੇ ਵਿੱਚ ਅਸੀਂ ਦੇਖਿਆ ਇਮਿਊਨਿਟੀ ਦੇ ਉੱਤੇ ਅਸੀਂ ਬਹੁਤ ਜ਼ੋਰ ਦਿੱਤਾ ਹੋਇਆ ਸੀ ਹਾਂਜੀ ਹੈ ਨਾ ਅਤੇ ਜਦੋਂ ਇਮਿਊਨਿਟੀ ਕਮਜ਼ੋਰ ਹੁੰਦੀ ਹੈ ਸਾਡੀ ਕੁਦਰਤੀ ਉਹਦਾ ਅਸਰ ਦੰਦਾਂ 'ਤੇ ਵੀ ਪੈਂਦਾ ਹਾਂਜੀ ਬਿਲਕੁਲ ਕਿਉਂਕਿ ਅਗੇਨ ਇਟ ਇਜ਼ ਰਿਲੇਟਿਡ ਟੂ ਦ ਸੇਮ ਥਿੰਗ ਜਿੰਨੀ ਆਪਣੀ ਇਮਿਊਨਿਟੀ ਲੋਅਰ ਡਾਊਨ ਹੋਣੀ ਬੋਡੀ 'ਚ ਇਨਫਲੇਮੇਸ਼ਨ ਵਧਣੀ ਹੈ ਜਿੰਨੀ ਬੋਡੀ 'ਚ ਇਨਫਲੇਮੇਸ਼ਨ ਵਧਣੀ ਹੈ ਉਹਨੇ ਤੁਹਾਡੇ ਬੋਡੀ ਦੇ ਹਰ ਪਾਰਟ ਨੂੰ ਅਫੈਕਟ ਕਰਨਾ ਇਨਕਲੂਡਿੰਗ ਯੋਰ ਟੀਥ ਬੋਨ ਲਾਸ ਗਮ ਇਨਫਲੇਮੇਸ਼ਨ ਬੋਨ ਲਾਸ ਈਵਨ ਕਿ ਤਾਂ ਹੀ ਆਪਣੇ ਟੂਥ ਡਿਕੇ ਇਨਕਰੀਜ਼ ਟੂਥ ਡਿਕੇ ਸੋ ਡੈਫੀਨੇਟਲੀ ਇਹਦਾ ਇਫੈਕਟ ਹੋਏਗਾ ਤੁਹਾਡੇ ਦੰਦਾਂ 'ਤੇ ਅੱਛਾ ਹੈਲੋਵੀਨ ਲੰਘ ਕੇ ਗਈ ਹੈ ਹੁਣੇ ਡੂ ਯੂ ਸੀ ਐਨ ਅਪਸਰਜ ਰਾਈਟ ਆਫਟਰ ਹੈਲੋਵੀਨ ਅਪਸਰਜ ਆਪਾਂ ਇਨ ਜਨਰਲੀ ਆਪਾਂ ਕਹਿ ਸਕਦੇ ਕਿਉਂਕਿ ਇੱਥੇ ਕੀ ਹੈਗਾ ਕਿ ਬੱਚਿਆਂ ਦੇ ਵਿੱਚ ਓਵਰਆਲ ਹੀ ਆਪਣਾ ਸ਼ੂਗਰ ਇਨਟੇਕ ਵੈਸੇ ਹੀ ਐਜ਼ ਐਨ ਐਡਲਟ ਆਲਸੋ ਵੀ ਇੰਨਾ ਜ਼ਿਆਦਾ ਹਾਈ ਹੈ ਕਿਉਂਕਿ ਬਹੁਤ ਸਾਰਾ ਪ੍ਰੋਸੈਸਡ ਫੂਡ ਹੈ ਜਿਹੜਾ ਕਿ ਹੁਣ ਆਪਣੀ ਈਟਿੰਗ ਹੈਬਿਟਸ ਬਿਲਕੁਲ ਚੇਂਜ ਹੋ ਗਈਆਂ ਨੇ ਅਤੇ ਬੱਚੇ ਤਾਂ ਬਿਲਕੁਲ ਹੀ ਹਾਈ ਸ਼ੂਗਰ ਡਾਈਟ 'ਤੇ ਨੇ ਸੋ ਆਪਾਂ ਇਨ ਰੂਟੀਨ ਹੀ ਬਹੁਤ ਜ਼ਿਆਦਾ ਦੇਖਦੇ ਹਾਂ ਕਈ ਵਾਰੀ ਤਾਂ 2-3 ਸਾਲ ਦੇ ਬੱਚੇ ਵੀ ਆਉਂਦੇ ਨੇ ਅਤੇ ਲੱਗਦਾ ਕਿ ਮਤਲਬ ਪੂਰੇ ਦੇ ਪੂਰੇ ਦੰਦ ਖਤਮ ਹੋ ਚੁੱਕੇ ਹੁੰਦੇ ਨੇ ਜਾਂ ਪੇਰੈਂਟਸ ਵੀ ਕਹਿੰਦੇ ਨੇ ਪਤਾ ਨਹੀਂ ਇਹਦੇ ਦੰਦ ਕਿਉਂ ਟੁੱਟਦੇ ਜਾ ਰਹੇ ਨੇ ਮੈਨੂੰ ਲੱਗਦਾ ਵੀ ਮੈਨੂੰ ਮੇਬੀ ਕੋਈ ਮਲਟੀਵਾਈਟਾਮਿਨਸ ਦੇਣੇ ਚਾਹੀਦੇ ਨੇ ਜਾਂ ਨਹੀਂ ਕਿਉਂਕਿ ਆਪਾਂ ਅਵੇਅਰ ਨਹੀਂ ਹੁੰਦੇ ਉਸ ਪੁਆਇੰਟ 'ਤੇ ਕਿ ਉਹ ਟੁੱਟ ਇਸ ਕਰਕੇ ਰਹੇ ਨੇ ਕਿ ਕੈਵਿਟੀਜ਼ ਹੋ ਰਹੀਆਂ ਨੇ ਕੈਵਿਟੀਜ਼ ਦੇ ਨਾਲ ਤੁਹਾਡੇ ਦੰਦ ਦਾ ਜਿਹੜਾ ਟੁੱਥ ਸਟਰਕਚਰ ਹੈ ਉਹ ਵੀਕ ਹੋ ਜਾਂਦਾ ਐਂਡ ਦੈਨ ਇਟ ਸਟਾਰਟਸ ਟੂ ਬ੍ਰੇਕ ਆਫ ਇਟਸੈਲਫ ਉਹਦਾ ਰਿਲੇਸ਼ਨ ਇਸ ਚੀਜ਼ ਨਾਲ ਨਹੀਂ ਹੈਗਾ ਉਹਨਾਂ ਕਿ ਵੀ ਇਹਨਾਂ ਨੇ ਕੁਛ ਜੇ ਕੋਈ ਮਲਟੀਵਾਈਟਾਮਿਨ ਨਹੀਂ ਖਾਧਾ ਉਹਦੇ ਕਰਕੇ ਟੁੱਟ ਰਿਹਾ ਪਰ ਇਨ ਜਨਰਲੀ ਹੈਲੋਵੀਨ ਨੂੰ ਹੀ ਛੱਡ ਕੇ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ ਕਿ ਬੱਚਿਆਂ ਦੇ ਵਿੱਚ ਲਗਾਤਾਰ ਹੀ ਦੇਖਦੇ ਹਾਂ ਕਿ ਹਾਈ ਕੈਰੀਜ਼ ਐਂਡ ਆਈ ਥਿੰਕ ਦੈਟ ਆਲ ਇਜ਼ ਐਟਰੀਬਿਊਟਡ ਟੂ ਦ ਹਾਈ ਸ਼ੂਗਰ ਡਾਈਟ ਓਕੇ ਅੱਛਾ ਇੱਕ ਕੁਐਸਚਨ ਇੰਪਲਾਂਟਸ ਬਾਰੇ ਹੀ ਹੈ ਦਵਿੰਦਰ ਗਿੱਧਾ ਹੋਰਾਂ ਦਾ ਉਹ ਕਹਿੰਦੇ ਕਿ ਹੁਣ ਇੰਪਲਾਂਟ ਉਹਨਾਂ ਨੇ ਕਰਵਾਏ ਨੇ ਅਤੇ ਕੋਈ ਖਾਸ ਸਲਾਹ ਕਿ ਉਹਨਾਂ ਦੀ ਕਿਸ ਤਰ੍ਹਾਂ ਟੇਕ ਕੇਅਰ ਕੀਤੀ ਜਾ ਸਕਦੀ ਹੈ ਡਾਇਟ ਚੰਗੀ ਹੋਵੇ ਲਾਈਕ ਵਾਟ ਵੁੱਡ ਯੂ ਸੁਜੈਸਟ ਉਹਦੇ ਵਿੱਚ ਖਾਸ ਕੁਛ ਨਹੀਂ ਚਾਹੀਦਾ ਬਟ ਜਿਹੜਾ ਤੁਸੀਂ ਕਹਿ ਲਓ ਕਿ ਆਮ ਹੈ ਉਹੀ ਖਾਸ ਹੈ ਆਮ ਹੈ ਦਾ ਮਤਲਬ ਹੈ ਕਿ ਆਪਾਂ ਆਪਣੀ ਡੈਂਟਲ ਹਾਈਜੀਨ ਆਪਾਂ ਕਿਵੇਂ ਮੇਨਟੇਨ ਕਰ ਰਹੇ ਹਾਂ ਨਾ ਰੈਗੂਲਰ ਬਰਸ਼ਿੰਗ ਫਲੋਸਿੰਗ ਕਈ ਵਾਰੀ ਤੁਸੀਂ ਰੈਗੂਲਰ ਆਪਣੀ ਡੈਂਟਲ ਕੇਅਰ ਆਪਣੀ ਕਲੀਨਿੰਗਸ ਔਨ ਟਾਈਮ ਕਰ ਰਹੇ ਹੋ ਕਿਉਂਕਿ ਜਦ ਤੁਸੀਂ ਡੈਂਟਲ ਕਲੀਨਿੰਗਸ 'ਤੇ ਜਾਂਦੇ ਹੋ ਜਿਵੇਂ ਇੰਪਲੈਂਟਸ ਨੇ ਜਾਂ ਆਪਾਂ ਉਹਨੂੰ ਥੋੜ੍ਹੇ ਟਾਈਮ ਬਾਅਦ ਐਕਸਰੇਜ਼ ਦੇ ਨਾਲ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਬੋਨ ਲੈਵਲਸ ਸਟੇਬਲ ਨੇ ਕਿਉਂਕਿ ਜੇ ਬੋਨ ਲੈਵਲ ਸਟੇਬਲ ਨੇ ਤਾਂ ਉਹ ਇੰਪਲੈਂਟ ਨੇ ਤੁਹਾਡਾ ਬਹੁਤ ਲੰਬਾ ਟਾਈਮ ਚੱਲਣਾ ਬਟ ਜੇ ਬੋਨ ਲੈਵਲਸ ਅਫੈਕਟ ਹੋ ਰਹੇ ਨੇ ਕਿਉਂ ਹੋ ਰਹੇ ਨੇ ਹਾਈਜੀਨ ਉਹਦਾ ਵਨ ਆਫ ਦਾ ਬਿਗ ਰੀਜ਼ਨਸ ਹੁੰਦਾ ਇਨਫੈਕਟ ਕਿ ਜੇ ਤੁਸੀਂ ਆਪਣੀ ਡੈਂਟਲ ਹਾਈਜੀਨ 'ਚ ਬਹੁਤ ਵਧੀਆ ਵੀ ਹੋ ਤਾਂ ਵੀ ਆਪਾਂ ਰਿਕਮੈਂਡ ਕਰਦੇ ਹਾਂ ਕਿ 6 ਮੰਥਸ 'ਚ ਤੁਹਾਨੂੰ ਕਲੀਨ ਕਰਨੇ ਚਾਹੀਦੇ ਨੇ ਵੈਲ 6 ਮੰਥਸ ਇਜ਼ ਅ ਜਨਰਲ ਰੂਲ ਆਫ ਥੰਬ ਇਟ ਕੈਨ ਵੇਰੀ ਅਕੋਰਡਿੰਗ ਟੂ ਦ ਪੇਸ਼ੈਂਟ ਨੀਡ ਆਲਸੋ ਸੋ ਇਹ ਜਿਹੜੀਆਂ ਚੀਜ਼ਾਂ ਇਹ ਆਮ ਹੀ ਨੇ ਕਿ ਆਪਾਂ ਉਹਨਾਂ ਨੂੰ ਕਿਵੇਂ ਆਪਣੇ ਦੰਦਾਂ ਦੀ ਪ੍ਰੋਪਰ ਟੇਕ ਕੇਅਰ ਕਰਨੀ ਹੈ ਸੋ ਜੋ ਤੁਸੀਂ ਇੱਕ ਆਪਣੇ ਨੈਚੁਰਲ ਦੰਦ ਦੀ ਸਾਂਭ ਸੰਭਾਲੀ ਕਰੋਗੇ ਉਹੀ ਤੁਸੀਂ ਇੰਪਲੈਂਟ ਦੀ ਸਾਂਭ ਸੰਭਾਲੀ ਕਰਨਾ ਉਹਦੇ ਲਈ ਕੁਛ ਖਾਸ ਵੱਖਰਾ ਨਹੀਂ ਚਾਹੀਦਾ ਬਟ ਉਹ ਆਮ ਨੂੰ ਮੈਂ ਖਾਸ ਤਾਂ ਕਹਿ ਰਹੀ ਹਾਂ ਕਿਉਂਕਿ ਕਈ ਵਾਰੀ ਆਪਾਂ ਆਮ ਹੀ ਕਰਨਾ ਭੁੱਲ ਜਾਂਦੇ ਹਾਂ ਸੋ ਜਦ ਤੱਕ ਤਕਲੀਫ ਨਹੀਂ ਹੁੰਦੀ ਤਦ ਤੱਕ ਨਹੀਂ ਅਸੀਂ ਕਰਦੇ ਹਾਂਜੀ ਤਦ ਤੱਕ ਸਾਨੂੰ ਲੱਗਦਾ ਵੀ ਠੀਕ ਹੈ ਸਭ ਠੀਕ ਹੀ ਹੈ ਹਾਂਜੀ ਚੱਲਦਾ ਅੱਛਾ ਤੁਸੀਂ ਜ਼ਿਕਰ ਕੀਤਾ ਸੀ ਸਪਲੀਮੈਂਟਸ ਦਾ ਹਾਂਜੀ ਕਈ ਵਾਰੀ ਲੋਕੀ ਕਹਿ ਦਿੰਦੇ ਆ ਵੀ ਕੈਲਸ਼ੀਅਮ ਖੂਬ ਖਾਣਾ ਚਾਹੀਦਾ ਫॉर द ਡੈਂਟਲ ਹੈਲਥ ਐਂਡ ਸਟਰੈਂਥ ਹਾਂਜੀ ਕਿੰਨਾ ਕੁ ਖਾਣਾ ਚਾਹੀਦਾ
ਕੀ ਐਕਸਟਰਾ ਸਪਲੀਮੈਂਟਸ ਲੈਣੇ ਚਾਹੀਦੇ ਨੇ ਕਿ ਸਾਨੂੰ ਨਾਰਮਲ ਡਾਈਟ ਤੋਂ ਮਿਲਦਾ ਹੈ? ਹਾਂਜੀ, ਨਹੀਂ, ਐਕਸਟਰਾ ਸਪਲੀਮੈਂਟਸ ਤੇ ਇਹ ਹੈ ਕਿ ਜੇ ਤੁਸੀਂ ਇਫ ਯੂ ਆਰ ਡੈਫੀਸ਼ੀਐਂਟ ਇਨ ਕੈਲਸ਼ੀਅਮ ਔਰ ਅਦਰ ਵਾਈਟਮਿਨਸ ਹੈ ਨਾ, ਫਿਰ ਤੇ ਉਹਨਾਂ ਨੂੰ ਆਪਾਂ ਨੂੰ ਸਪਲੀਮੈਂਟ ਲੈਣਾ ਹੀ ਚਾਹੀਦਾ, ਈਦਰ ਇਨ ਦ ਫਾਰਮ ਆਫ ਡਾਈਟਰੀ ਇਨਟੇਕ ਇਨਕਰੀਜ਼ ਕਰਕੇ ਜਾਂ ਇਨ ਦ ਫਾਰਮ ਆਫ ਸਪਲੀਮੈਂਟ। ਪਰ ਇੱਥੇ ਇਹ ਤੁਸੀਂ ਬੜਾ ਇੰਟਰਸਟਿੰਗ ਕੁਐਸਚਨ ਪੁੱਛਿਆ, ਕਿਉਂਕਿ ਇਹਨੂੰ ਆਪਾਂ ਕਈ ਵਾਰੀ ਕਲੀਨਿਕ ਦੇ ਵਿੱਚ ਇਹ ਦੇਖਦੇ ਹਾਂ ਕਿ ਪੇਸ਼ੈਂਟਸ ਆਉਂਦੇ ਨੇ ਜਾਂ ਉਹਨਾਂ ਦੀਆਂ ਬਹੁਤ ਸਾਰੀਆਂ ਕੈਵਿਟੀਜ਼ ਨੇ ਜਾਂ ਬਹੁਤ ਦੰਦ ਟੁੱਟ ਗਏ ਨੇ ਕੈਵਿਟੀਜ਼ ਕਰਕੇ, ਕਿਉਂਕਿ ਉਹ ਸੌਫਟ ਹੋ ਕੇ ਫਿਰ ਆਪਣੇ ਆਪ ਉਹ ਟੁੱਟਣ ਲੱਗ ਜਾਂਦਾ ਦੰਦ। ਅਤੇ ਪੇਸ਼ੈਂਟਸ ਉਹਨੂੰ ਹਮੇਸ਼ਾ ਐਟਰੀਬਿਊਟ ਕਰਨਗੇ ਇੱਕ ਦੋ ਗੱਲਾਂ ਨਾਲ ਕਿ ਮੇਰੇ ਦੰਦ ਸ਼ੁਰੂ ਤੋਂ ਹੀ ਟੁੱਟਦੇ ਨੇ, ਮੇਰੇ ਦੰਦ ਸ਼ੁਰੂ ਤੋਂ ਹੀ ਵੀਕ ਨੇ, ਜਾਂ ਉਹਦਾ ਕਾਰਨ ਉਹ ਰਿਲੇਟ ਕਰਦੇ ਨੇ ਕਿ ਕੋਈ ਡੈਫੀਸ਼ੀਐਂਸੀ ਦੇ ਨਾਲ, ਜਾਂ ਕਈ ਵਾਰੀ ਉਹ ਇਹ ਵੀ ਕਹਿੰਦੇ ਨੇ ਕਿ ਮੈਂ ਇੱਕ ਵਾਰੀ ਡਿੱਗ ਗਿਆ ਸੀਗਾ ਜਾਂ ਮੇਰਾ ਐਕਸੀਡੈਂਟ ਹੋ ਗਿਆ ਸੀ, ਉਦੋਂ ਬਾਅਦ ਮੇਰੇ ਦੰਦ ਟੁੱਟਣੇ ਸ਼ੁਰੂ ਹੋ ਗਏ। ਇੱਥੇ ਆਪਾਂ ਨੂੰ ਬਹੁਤ ਜ਼ਿਆਦਾ ਕਲੀਅਰਿਟੀ ਜਾਂ ਪੇਸ਼ੈਂਟ ਨੂੰ ਇਨਫੋਰਮ ਕਰਨ ਦੀ ਲੋੜ ਹੁੰਦੀ ਹੈ ਕਿ ਬਹੁਤ ਸਾਰੇ ਪੇਸ਼ੈਂਟਸ ਅਨਅਵੇਅਰ ਨੇ ਕਿ ਇਹ ਸਾਰਾ ਕੁਛ ਇਹਦੇ ਕਰਕੇ ਨਹੀਂ ਹੋ ਰਿਹਾ। ਹਾਲਾਂਕਿ ਜੇ ਤੁਸੀਂ ਆਪਣੇ ਮਲਟੀਵਾਈਟਾਮਿਨਸ, ਕੈਲਸ਼ੀਅਮ, ਉਹ ਤੁਹਾਡੀ ਬਾਡੀ ਦੀ ਜਨਰਲ ਹੈਲਥ ਲਈ ਜ਼ਰੂਰੀ ਹੈ, ਤੁਹਾਡੇ ਦੰਦਾਂ ਲਈ ਵੀ ਜ਼ਰੂਰੀ ਹੈ, ਬਟ ਇਹ ਨਹੀਂ ਹੈਗਾ ਕਿ ਇਸ ਵਕਤ ਆਪਾਂ ਕੈਲਸ਼ੀਅਮ ਲਾਂਗੇ ਅਤੇ ਉਹਨੇ ਸਾਡੇ ਦੰਦਾਂ ਦੀ ਜਿਹੜਾ ਟੁੱਟ ਰਹੇ ਨੇ ਰੀਸਟਰੈਂਥਨਿੰਗ ਕਰ ਦੇਣੀ। ਦੇ ਆਰ ਫਾਰਮਡ ਨਾਓ। ਜਦੋਂ ਡਿਵੈਲਪਮੈਂਟਲ ਸਟੇਜ ਦੇ ਵਿੱਚ ਮੈਂ ਇਹਦਾ ਇਫੈਕਟ ਫਿਰ ਵੀ ਜ਼ਿਆਦਾ ਮੰਨ ਸਕਦੀ ਹਾਂ, ਬਟ ਇਸ ਵਕਤ ਕੈਲਸ਼ੀਅਮ ਜ਼ਿਆਦਾ ਖਾਣ ਨਾਲ ਆਪਣੇ ਦੰਦ ਜ਼ਿਆਦਾ ਸਟਰੋਂਗ ਨਹੀਂ ਹੋਣੇ ਹੈਗੇ। ਦੇ ਵਿਲ ਬੀ ਮੋਰ ਬੈਟਰ ਜੇ ਆਪਣੀ ਰੈਗੂਲਰ ਕੇਅਰ ਹਾਂਜੀ। ਤੇ ਜੇ ਉਹਨਾਂ ਨੂੰ ਸ਼ੱਕ ਹੈ ਵੀ ਕੈਲਸ਼ੀਅਮ ਘੱਟ ਹੈ ਜਾਂ ਕੋਈ ਇਹੋ ਜਿਹੀ ਗੱਲ ਹੈ ਤਾਂ ਆਪਦਾ ਟੈਸਟ ਕਰਾ ਲੈਣਾ ਚਾਹੀਦਾ। ਹਾਂਜੀ, ਬਿਲਕੁਲ। ਕਈ ਵਾਰੀ ਤਾਂ ਇਹ ਵੀ ਦੇਖਣ 'ਚ ਆਇਆ ਵੀ ਓਵਰ ਵੀ ਹੁੰਦਾ ਸਾਡਾ ਕੈਲਸ਼ੀਅਮ, ਕਿਉਂਕਿ ਐਬਜ਼ੌਰਬ ਹੀ ਨਹੀਂ ਹੁੰਦਾ ਵਿਟਾਮਿਨ ਡੀ ਦੀ ਕਮੀ ਕਰਕੇ। ਹਾਂਜੀ, ਬਿਲਕੁਲ। ਸੋ ਬਹੁਤ ਕੁਛ ਇਹਦੇ 'ਚ ਚੱਲ ਰਿਹਾ ਹੁੰਦਾ। ਜਸਕਿਲ ਹੋਰਾਂ ਦਾ ਕੁਐਸਚਨ ਹੈਗਾ ਕਿ ਜੇ ਸਿਲਵਰ ਫਿਲਿੰਗਸ ਨੇ ਉਹਨਾਂ ਦੀਆਂ, ਹਾਂਜੀ, ਤੇ ਕੀ ਉਹਨਾਂ ਨੂੰ ਕੌਨਸ਼ੀਅਸਲੀ ਰਿਮੂਵ ਕਰਵਾ ਲੈਣਾ ਚਾਹੀਦਾ ਬਿਕੋਜ਼ ਦੇ ਆਰ ਨੋ ਲੌਂਗਰ ਬੀਇੰਗ ਯੂਜ਼ਡ? ਨੋ, ਆਈ ਡੋਂਟ ਥਿੰਕ ਸੋ। ਕਿਉਂਕਿ ਪਹਿਲਾਂ ਜਿਹੜਾ ਹੈਗਾ ਸੀਗਾ ਕਿ ਮਰਕਰੀ ਫਿਲਿੰਗਸ ਜਾਂ ਜਿਹੜੀਆਂ ਮੈਟਲ ਫਿਲਿੰਗਸ ਨੇ, ਅਮੈਲਗਮ ਫਿਲਿੰਗਸ ਨੇ, ਇਹਨਾਂ ਨੂੰ ਹੈਲਥ ਹੈਜ਼ਰਡ, ਸੋ ਦੇਰ ਆਰ ਟੂ ਸਕੂਲ ਆਫ ਥਾਟਸ, ਮਤਲਬ ਇਹਨੂੰ ਹੈਲਥ ਹੈਜ਼ਰਡ ਦੇ ਵਿੱਚ ਕੰਸੀਡਰ ਕੀਤਾ ਜਾਂਦਾ ਸੀ ਮਰਕਰੀ ਕੰਟੈਂਟ ਕਰਕੇ। ਪਰ ਪਹਿਲਾਂ ਲੌਂਗ ਟਾਈਮ ਬੈਕ ਡੈਂਟਿਸਟਰੀ 'ਚ ਅਮੈਲਗਮ ਫਿਲਿੰਗਸ ਹੀ ਯੂਜ਼ ਹੁੰਦੀਆਂ ਸੀ। ਹੁਣ ਆਪਾਂ ਕੰਪੋਜ਼ਿਟ ਯੂਜ਼ ਕਰਦੇ ਹਾਂ, ਟੁੱਥ ਕਲਰਡ, ਐਸਥੈਟਿਕਲੀ ਮੋਰ ਐਕਸੈਪਟੇਬਲ। ਪਰ ਸਿਰਫ ਅਮੈਲਗਮ ਕਰਕੇ ਚੇਂਜ ਕਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜੇ ਉਹ ਐਸਥੈਟਿਕਲੀ ਕੌਨਸ਼ੀਅਸ ਨਹੀਂ ਹੈਗੇ ਉਹਨੂੰ ਲੈ ਕੇ, ਤੇ ਕਿਉਂਕਿ ਕਈ ਵਾਰੀ ਕਈ ਪੇਸ਼ੈਂਟਸ ਲਾਈਕ ਉਹਨਾਂ ਨੂੰ ਬਲੈਕ ਨਜ਼ਰ ਆਉਂਦਾ ਹੈ ਜਾਂ ਦੇ ਆਰ ਕੰਸਰਨਡ ਫਰੋਮ ਦਾ ਐਸਥੈਟਿਕ ਪੁਆਇੰਟ ਆਫ ਵਿਊ। ਐਂਡ ਉਹ ਵੀ ਜੇ ਪੇਸ਼ੈਂਟਸ ਕਈ ਵਾਰੀ ਆ ਕੇ ਸਾਨੂੰ ਕਹਿੰਦੇ ਵੀ ਨੇ, ਆਪਾਂ ਪਹਿਲਾਂ ਹਮੇਸ਼ਾ ਚੈੱਕ ਕਰੀਦਾ ਕਿ ਵੀ ਜੇ ਉਹ ਬਹੁਤ ਡੀਪ ਹੋਵੇ ਤਾਂ ਫਿਰ ਆਪਾਂ ਤਾਂ ਵੀ ਰਿਕਮੈਂਡ ਕਰੀਦਾ ਕਿ ਉਹਨੂੰ ਛੇੜਨਾ ਵਾਜਬ ਨਹੀਂ ਹੈਗਾ, ਕਿਉਂਕਿ ਜੇ ਬਹੁਤ ਡੀਪ ਹੋਵੇ ਤੁਸੀਂ ਸਾਰੀ ਕੱਢ ਦਿਓ, ਟੁੱਥ ਕੈਨ ਗੈਟ ਬੈਕ ਇਨਟੂ, ਕਿਉਂਕਿ ਜਿੰਨੀ ਵਾਰੀ ਤੁਸੀਂ ਦੰਦ ਦੇ ਸਟਰਕਚਰ 'ਚ ਐਂਟਰ ਕਰਨਾ ਹੈ, ਦੇਰ ਇਜ਼ ਮੋਰ ਲਾਸ ਆਫ ਨੈਚੁਰਲ ਟੁੱਥ ਸਟਰਕਚਰ, ਸੋ ਯੂ ਕੈਨ ਐਂਡ ਅਪ ਐਟ ਸੈਂਸਿਟਿਵਿਟੀ। ਜਾਂ ਜੇ ਡੀਪ ਫਿਲਿੰਗ ਹੋਵੇ, ਜੇ ਬਹੁਤ ਡੀਪ ਨਹੀਂ ਹੈਗੀ ਐਂਡ ਐਸਥੈਟਿਕਲੀ ਉਹ ਕੰਸਰਨਡ ਨਹੀਂ ਹੈਗੇ, ਫਿਰ ਉਹਨਾਂ ਨੂੰ ਚੇਂਜ ਕਰਾਉਣ ਦੀ ਲੋੜ ਨਹੀਂ। ਗ੍ਰੇਟ ਜੀ, ਥੈਂਕ ਯੂ ਸੋ ਮਚ। ਕਿਉਂਕਿ ਮਰਕਰੀ ਨੂੰ ਇਟਸ ਇਨ ਅ ਬਾਉਂਡ ਫਾਰਮ, ਦੇਰ ਆਰ ਲਾਈਕ, ਕਿਉਂਕਿ ਇਹਦਾ ਕਾਫੀ ਮੇਜਰ ਹੈਲਥ ਕੰਟਰੋਵਰਸੀ ਸੀ ਇਸ ਗੱਲ ਦੇ ਉੱਤੇ ਕਿ ਮਰਕਰੀ ਕੰਟੈਂਟ ਆਪਣੀ ਬਾਡੀ ਦੇ ਵਿੱਚ ਹਾਰਮਫੁਲ ਹੋ ਸਕਦਾ, ਪਰ ਜਿਹੜਾ ਇਹਦੇ ਵਿੱਚ ਹੁੰਦਾ ਇਟਸ ਇਨ ਅ ਬਾਉਂਡ ਫਾਰਮ ਐਂਡ ਇਟਸ ਵੈਰੀ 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 ਮਿਨੀਮਲ, ਉਹ ਵਿਚ ਇਜ਼ ਹਾਂਜੀ ਥਾਇਰੋਇਡ ਦੇ ਨਾਲ ਇੰਟਰੈਕਟ ਕਰਦਾ ਹੈ ਐਟਸੈਟਰਾ ਐਟਸੈਟਰਾ। ਵੀ ਹੈਡ ਲਰਨਡ ਅ ਲੋਟ। ਕਿਉਂਕਿ ਕਈ ਸਕੂਲ ਆਫ ਥਾਟਸ ਇਹਦੇ ਆਪੋਜ਼ਿਟ ਵੀ ਜਾਂਦੇ ਨੇ। ਆਈ ਡਿਡ ਮਾਈ ਡੈਂਟਿਸਟਰੀ ਫਰੋਮ UFT, ਤੇ ਉੱਥੇ ਸਾਨੂੰ ਆਹੀ ਸਿਖਾਇਆ ਗਿਆ ਕਿ ਹਾਂਜੀ ਜੀ। ਬਹੁਤ ਬਹੁਤ ਸ਼ੁਕਰੀਆ for coming into the studio. ਮੈਂ ਕਹਿਣ ਲੱਗੀ ਸੀ clinic। ਸੋ ਕਹਿ ਲਓ ਕਿ ਗੱਲਾਂ ਬਾਤਾਂ ਦਾ ਅਸਰ ਹੁੰਦਾ, ਅਸੀਂ ਆਪਣੇ ਆਪ ਨੂੰ ਟਰਾਂਸਪੋਰਟ ਕਰ ਦਿੰਦੇ ਹਾਂ। ਬਟ ਥੈਂਕ ਯੂ ਸੋ ਮਚ, ਬਹੁਤ ਅੱਛਾ ਲੱਗਿਆ ਅੱਜ ਕਨਵਰਸੇਸ਼ਨ ਆਪਾਂ ਇਸ ਟੌਪਿਕ ਦੇ ਦੁਆਲੇ ਕੀਤੀ ਹੈ। ਹਾਂਜੀ, ਥੈਂਕ ਯੂ ਸੋ ਮਚ ਮਨਪ੍ਰੀਤ ਜੀ। ਆਈ ਆਲਵੇਜ਼ ਇੰਜੋਏ ਕਮਿੰਗ ਹੇਅਰ ਐਂਡ ਸ਼ੇਅਰ ਜਿੰਨਾ ਕੁ ਵੀ ਆਪਾਂ ਆਪਣੀ ਕਮਿਊਨਿਟੀ ਦੇ ਵਿੱਚ ਆਪਣੇ ਲੋਕਾਂ ਨਾਲ ਕਰ ਸਕਦੇ ਆ ਟੂ ਇਨਕਰੀਜ਼ ਡੈਂਟਲ ਅਵੇਅਰਨੈਸ। ਸੋ ਐਂਡ 'ਤੇ ਫਿਰ ਵੀ ਆਹੀ ਕਹਿਣਾ ਚਾਹਾਂਗੇ ਕਿ consider your teeth as an important part of your body. ਜੇ ਆਪਣਾ ਇੱਕ ਵੀ ਦੰਦ ਜਾਂਦਾ, it's a big loss. So just ਇੱਕ routine take care ਕਰਨੀ, morning, night, ਆਪਣੀ good dental hygiene and ਆਪਣਾ regular dental checkup, ਜੋ ਵੀ ਤੁਹਾਡੇ dentist ਹੋਣ, ਰੈਗੂਲਰਲੀ ਟੇਕ ਕੇਅਰ ਕਰਦੇ ਰਹਿਣ ਨਾਲ ਆਪਾਂ ਬਹੁਤ ਕੁਛ ਟਾਈਮ 'ਤੇ ਸੰਭਾਲ ਸਕਦੇ ਹਾਂ। ਦਿਸ ਇਜ਼ ਦ ਮੈਸੇਜ ਆਈ ਵਾਂਟ ਟੂ ਗਿਵ। ਮੈਨੀ ਥੈਂਕਸ, ਬਹੁਤ ਬਹੁਤ ਸ਼ੁਕਰੀਆ। ਅਤੇ ਸਾਡੇ ਲਿਸਨਰਸ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਕੁਐਸਚਨਸ ਭੇਜੇ ਅਤੇ ਪ੍ਰੋਗਰਾਮ ਨੂੰ ਸੁਣਿਆ ਹੈ। ਆਪ ਸਭ ਨਾਲ ਮੇਰੀ ਮੁਲਾਕਾਤ ਹੁਣ ਹੋਏਗੀ ਕੱਲ੍ਹ ਨੂੰ। ਤਦ ਤੱਕ ਲਈ ਇਜਾਜ਼ਤ। ਅੱਜ ਦਾ ਦਿਨ ਮਾਣੋ ਅਤੇ ਰੌਸ਼ਨ ਰਹੋ ਅਤੇ ਰੌਸ਼ਨੀਆਂ ਵੰਡਦੇ ਰਹੋ।